ਸੀ ਬੈਂਕ ਦੇ ਵਿੱਚ ਅਕਾਊਂਟ ਖੁਲਾਓ ਅਤੇ ਉਹਨਾਂ ਨੂੰ ਸੀਰੀਜ਼ 3 ਫ੍ਰੀ ਦੇ ਵਿੱਚ ਮਿਲ ਜਾਂਦੀ ਸੀ। ਹਾਂਜੀ, ਕੀ ਹਾਲ ਹੈ ਜੀ ਤੁਹਾਡੇ ਸਾਰਿਆਂ ਦਾ? ਸਭ ਨਾਲੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦਾ ਤੁਸੀਂ ਤੁਹਾਨੂੰ ਟੌਪਿਕ ਪਤਾ ਲੱਗ ਹੀ ਗਿਆ ਹੋਣਾ ਆ। ਅੱਜ ਦੇ ਵੀਡੀਓ ਦੇ ਵਿੱਚ 3 ਕਾਰਡਸ ਦੇ ਬਾਰੇ ਗੱਲ ਕਰਾਂਗੇ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਅਤੇ ਇੱਕ ਸਪੈਸ਼ਲ ਕਾਰਡ ਹੁੰਦਾ ਆ ਜਿਹੜੇ ਕਿ ਇੰਡੀਆ ਬੈਠੇ ਉਹਨਾਂ ਨੂੰ ਨਹੀਂ ਪਤਾ ਹੋਊਗਾ। ਸਪੈਸ਼ਲ ਕਾਰਡ ਹੁੰਦਾ ਜਿਹਨਾਂ ਦੇ ਨਾਲ ਤੁਸੀਂ ਡਿਸਕਾਊਂਟ ਲੈ ਸਕਦੇ ਆ। ਮੂਵੀਜ਼ ਵਗੈਰਾ ਜਿਹੜੀਆਂ ਲੇਟੈਸਟ ਆਈਆਂ ਹੁੰਦੀਆਂ ਸਿਨੇਮਾਜ਼ ਦੇ ਵਿੱਚ, ਤੁਸੀਂ ਉਹ ਫ੍ਰੀ ਦੇ ਵਿੱਚ ਦੇਖ ਸਕਦੇ ਆ ਅਤੇ ਹੋਰ ਵੀ ਕਈ ਚੀਜ਼ਾਂ, ਠੀਕ ਹੈ। ਅਤੇ ਇਹ ਵੀਡੀਓ ਖਾਸ ਉਹਨਾਂ ਦੇ ਲਈ ਹੈਗੀ ਆ ਜਿਹੜੇ ਕਿ ਇੰਡੀਆ ਤੋਂ ਹੁਣ ਆ ਰਹੇ ਆ ਰੀਸੈਂਟਲੀ, ਜਾਂ ਜਿਹੜੇ ਇੰਡੀਆ ਤੋਂ ਆ ਚੁੱਕੇ ਆ ਨਵੇਂ ਨਵੇਂ, ਉਹਨਾਂ ਨੂੰ ਹਾਲੇ ਕੁਛ ਨਹੀਂ ਪਤਾ ਕਾਰਡਸ ਦੇ ਬਾਰੇ, ਜਾਂ ਜਿਨ੍ਹਾਂ ਨੇ ਹਲੇ ਬੈਂਕ ਅਕਾਊਂਟ ਆਪਣੇ ਓਪਨ ਕਰਾਉਣੇ ਹੈਗੇ ਆ ਉਹਨਾਂ ਦੇ ਲਈ ਆ। ਅਤੇ ਖਾਸ ਕਰਕੇ ਇਹ ਵੀਡੀਓ ਉਹਨਾਂ ਲਈ ਬਣਾ ਰਿਹਾ ਆ ਜਿਹੜੇ ਬੰਦੇ ਇੱਥੇ ਆਉਂਦੇ ਆ ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ, ਇੰਡੀਪੈਂਡੈਂਟ ਹੁੰਦੇ ਆ, ਆਪਣਾ ਆਪਣੇ ਆਪ ਹੀ ਬੇਸਮੈਂਟ ਲੱਭਣੀ, ਆਪਣੇ ਆਪ ਹੀ ਘਰ ਲੱਭਣਾ ਅਤੇ ਆਪਣੇ ਆਪ ਹੀ ਆਪਣਾ ਕਮਰਾ ਦੇਖਣਾ, ਗਰੋਸਰੀ ਕਰਨੀ ਜਾਂ ਬੈਂਕਾਂ ਦੇ ਕੰਮ ਕਰਨੇ, ਹੋਰ ਲੱਲਾ ਭੱਬਾ, ਹੈ ਨਾ, ਬਲਾ ਬਲਾ ਬਲਾ। ਅਤੇ ਇਹ ਉਹਨਾਂ ਲਈ ਹੈਗੀ ਆ। ਹੁਣ ਇੱਦਾਂ ਦੇ ਵੀ ਮੁੰਡੇ ਮੈਂ ਦੇਖੇ ਆ ਜਿਹੜੇ ਇੱਥੇ ਆ ਜਾਂਦੇ ਆ, ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ ਅਤੇ ਧੱਕੇ ਖਾਂਦੇ ਆ। ਅਤੇ ਇੱਦਾਂ ਦੇ ਵੀ ਬੰਦੇ ਹੈਗੇ ਜਿਨ੍ਹਾਂ ਦਾ ਕੰਮ ਮੈਂ ਖੁਦ ਜਾ ਕੇ ਕਰਾਇਆ ਆ, ਚੱਲ ਬੈਂਕ 'ਚ ਮੈਂ ਤੇਰਾ ਕੰਮ ਕਰਾ ਦਿੰਦਾ ਆ, ਚੱਲ ਉਬਰ ਈਟਸ ਦੇ ਉੱਤੇ ਰਜਿਸਟ੍ਰੇਸ਼ਨ ਤੇਰੀ ਕਰਾ ਦਿੰਦਾ ਆ, ਚੱਲ ਸਿਨ ਨੰਬਰ ਲੈਣ ਤੇਰਾ ਮੈਂ ਲੈ ਜਾਂਦਾ ਆ, ਜਾਂ ਇੱਦਾਂ ਦੇ ਹੋਰ ਵੀ, ਹੈ ਨਾ। ਅਤੇ ਇਹ ਕੰਮ ਮੈਂ ਲੋਕਾਂ ਦੀ ਹੈਲਪ ਤਾਂ ਕਰਦਾ ਪਿਆ ਕਿਉਂਕਿ ਜਦ ਮੈਂ ਇੱਥੇ ਆਇਆ ਸੀ ਮੇਰੀ ਵੀ ਕਿਸੇ ਨੇ ਹੈਲਪ ਕੀਤੀ ਸੀਗੀ, ਮੈਨੂੰ ਵੀ ਉਦੋਂ ਕੁਛ ਨਹੀਂ ਪਤਾ ਸੀ, ਪਰ ਹੁਣ ਟਾਈਮ ਟੂ ਟਾਈਮ ਮੈਨੂੰ ਐਕਸਪੀਰੀਅੰਸ ਹੋ ਗਿਆ, ਪਤਾ ਲੱਗ ਗਿਆ, ਯੂਜ਼ ਕਰਨ ਦਾ ਪਤਾ ਲੱਗ ਗਿਆ, ਚੀਜ਼ਾਂ ਦਾ ਪਤਾ ਲੱਗ ਗਿਆ। ਤਾਂ ਕਰਕੇ ਹੁਣ ਮੇਰਾ ਫਰਜ਼ ਬਣਦਾ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂ ਅਤੇ ਤੁਹਾਨੂੰ ਕੋਈ ਅੱਗੇ ਪ੍ਰੋਬਲਮ ਨਾ ਆਵੇ ਕੈਨੇਡਾ ਦੇ ਵਿੱਚ ਆ ਕੇ। ਅਤੇ ਇਹ ਉਹਨਾਂ ਦੇ ਲਈ ਵੀਡੀਓ ਆ। ਸੋ ਜਿਹੜੇ ਕਿ ਕੈਨੇਡਾ ਪਹੁੰਚੇ ਹੋਏ ਆ ਉਹ ਤਾਂ ਇਹ ਵੀਡੀਓ ਸਕਿੱਪ ਕਰ ਦੇਣ, ਜਾਂ ਜਿਨ੍ਹਾਂ ਨੂੰ ਬੈਂਕਾਂ ਦੇ ਬਾਰੇ ਪਤਾ, ਨੌਲੇਜ ਹੈਗੀ ਆ, ਯੂਜ਼ ਕਰਨੇ ਆਉਂਦੇ ਆ ਕ੍ਰੈਡਿਟਸ ਵਗੈਰਾ ਐਂਡ ਆਲ, ਉਹ ਸਕਿੱਪ ਕਰ ਦੇਣ, ਜਿਹੜੇ ਇੰਡੀਆ ਹੈਗੇ ਆ ਉਹ ਲਾਈਨ 'ਤੇ ਬਣੇ ਰਹਿਣ। ਅਤੇ ਹੁਣ ਸਭ ਤੋਂ ਪਹਿਲਾਂ ਆਪਾਂ ਕਾਰਡ ਕੱਢਦੇ ਹਾਂ। 3 ਕਾਰਡ ਹੁੰਦੇ ਆ। ਪਹਿਲਾਂ ਮੈਂ ਸਕੋਸ਼ੀਆ ਬੈਂਕ ਦੀ ਗੱਲ ਕਰਨ ਲੱਗਾ, ਪਹਿਲਾਂ ਬੈਂਕਾਂ ਦੀ ਗੱਲ ਕਰਦੇ। ਬੈਂਕਾਂ ਇੱਥੇ RBC, ਸਕੋਸ਼ੀਆ, ICICI, TD, ITD, ਕੁਛ ਇੱਦਾਂ ਹੀ ਹੈਗੀ ਆ ਬੈਂਕ। ਅਤੇ ਮਤਲਬ ਜਿਵੇਂ ਇੰਡੀਆ ਬੈਂਕਾਂ ਦੀਆਂ ਬ੍ਰਾਂਚਾਂ ਹੈਗੀਆਂ, ਇੱਥੇ ਵੀ ਬੈਂਕਾਂ ਦੀਆਂ ਬ੍ਰਾਂਚਾਂ ਹੈਗੀਆਂ, ਪਰ ਇੰਡੀਆ ਤੋਂ ਆਪਾਂ ਜਾਂਦੇ ਹਾਂ ਉਦੋਂ 2 ਬੈਂਕਾਂ ਸਾਨੂੰ ਦੱਸਦੇ ਹੁੰਦੇ ਆ ਵੀ ICICI ਅਤੇ ਜਾਂ ਕਹਿੰਦੇ ਹੁੰਦੇ ਆ ਆਪਣਾ ਸਕੋਸ਼ੀਆ ਬੈਂਕ। ਅਤੇ ਮੈਂ ਸਾਰਿਆਂ ਨੂੰ ਪ੍ਰੀਫਰ ਇਹੀ ਕਰਦਾ ਕਿ ਸਾਰੇ ਜਣੇ ਸਕੋਸ਼ੀਆ ਬੈਂਕ ਦੇ ਵਿੱਚ ਅਕਾਊਂਟ ਖੁਲਾਉਣ। ਕਿਉਂ? ਸਰਵਿਸ ਵਧੀਆ ਆ, ਫਾਇਦੇ ਜ਼ਿਆਦਾ ਆ, ਯੂਜ਼ ਕਰਨਾ ਈਜ਼ੀ ਹੈਗਾ ਆ। ਮੇਰਾ ਵੀ ਇੰਡੀਆ ICICI ਦੇ ਵਿੱਚ ਅਕਾਊਂਟ ਸੀਗਾ, ICICI ਦੇ ਵਿੱਚ, ਪਰ ਮੈਂ ਉਹ 'ਚ ਨਹੀਂ ਖੁਲਾਇਆ ਕਿਉਂਕਿ ਮੈਨੂੰ, ਮੈਂ ਕਿਹਾ ਚੱਲ ਹੁਣ ਸਕੋਸ਼ੀਆ ਯੂਜ਼ ਕਰਦੇ ਹਾਂ। ਅਤੇ ਹੋਰ ਇਹਦੇ ਕਈ ਫਾਇਦੇ ਹੈਗੇ, ਜਿਵੇਂ ਇਹ ਜਿਹੜਾ ਵਿੱਚ ਵਾਲਾ ਕਾਰਡ ਹੈਗਾ ਆ ਇਹ ਫ੍ਰੀ ਦੇ ਦਿੰਦੇ ਹੈਗੇ ਆ, ਇਹ ਵੀ ਤੁਹਾਨੂੰ ਮੈਂ ਹੌਲੀ ਹੌਲੀ ਦੱਸਦਾ ਕੀ ਹੁੰਦਾ ਆ। ਇਹੀ ਕਾਰਡ ਜਾਦੂ ਵਾਲਾ ਕਾਰਡ ਆ। ਅਤੇ ਚਲੋ ਹੁਣ ਬੈਂਕਾਂ ਦੇ ਬਾਰੇ ਹੋ ਗਿਆ ਵੀ ਤੁਸੀਂ ਜਿਹੜਾ ਵੀ ਆਉਣਾ ਸਕੋਸ਼ੀਆ ਬੈਂਕ ਦੇ ਵਿੱਚ ਅਕਾਊਂਟ ਖੁਲਾਓ। ਅਤੇ ਅੱਜ ਦੀ ਤਰੀਕ ਦੇ ਵਿੱਚ ਸਮਝ ਲਓ ਤੁਸੀਂ ਕੈਨੇਡਾ ਲੈਂਡ ਹੋ ਗਏ। ਸਭ ਤੋਂ ਪਹਿਲਾਂ ਕੀ ਕਰਨਾ, ਬੈਂਕ ਜਾਣਾ ਆ ਆਪਣਾ ਸਟੂਡੈਂਟ ਪਰਮਿਟ ਲੈ ਕੇ, ਸਿਨ ਨੰਬਰ ਲੈ ਕੇ, ਪਾਸਪੋਰਟ ਲੈ ਕੇ, ਹੋਰ ਜਿਹੜਾ ਮੇਨ ਸਟਾਫ ਹੁੰਦਾ ਆ ਉਹ, ਉਹਨਾਂ ਨੂੰ ਕਹਿਣਾ ਜੀ ਹਾਂਜੀ ਮੈਂ ਇੱਥੇ ਆਇਆ ਹੈਗਾ ਆ ਕੈਨੇਡਾ, ਮੈਂ GIC ਅਕਾਊਂਟ ਆਪਣਾ ਓਪਨ ਕਰਨਾ। ਸਭ ਤੋਂ ਪਹਿਲਾਂ GIC ਅਕਾਊਂਟ ਓਪਨ ਹੁੰਦਾ ਤੁਹਾਡਾ, ਠੀਕ ਹੈ ਜੀ। ਜਦ GIC ਅਕਾਊਂਟ ਓਪਨ ਹੁੰਦਾ ਆ ਉਹਦੇ ਵਿੱਚ $10,000, $200, $300 ਹੁੰਦਾ ਆ ਜਮ੍ਹਾਂ ਕੀਤਾ ਹੋਇਆ, ਹੈ ਨਾ। ਜਿਵੇਂ ਕਿ ਇੰਡੀਆ ਦੇ ਵਿੱਚੋਂ ਆਪਾਂ ਜਦ ਆਉਂਦੇ ਹਾਂ ਤਾਂ ਇਨੀਸ਼ੀਅਲ ਅਮਾਊਂਟ ਜਮ੍ਹਾਂ ਹੁੰਦੀ ਆ ਤੁਹਾਡੇ ਲਿਵਿੰਗ ਐਕਸਪੈਂਸਿਸ ਲਈ ਕੈਨੇਡਾ ਦੇ ਵਿੱਚ। ਪਰ ਮੇਰਾ ਐਕਸਪੀਰੀਅੰਸ ਇਹ ਆ ਕਿ ਮੈਂ ਹਾਲੇ ਮੈਂ ਘਰਦਿਆਂ ਨੂੰ ਨਹੀਂ ਦੱਸਿਆ, ਸ਼ਾਇਦ ਇਹ ਵੀਡੀਓ ਦੇ ਵਿੱਚ ਪਤਾ ਲੱਗ ਜਾਊਗਾ, ਇੰਡੀਆ ਤੋਂ ਮੈਂ$10,300, $10,350, $450 ਜਮ੍ਹਾਂ ਕਰਾਇਆ ਸੀਗਾ, ਪਰ ਮੈਨੂੰ ਇੱਥੇ ਆ ਕੇ $10,200 ਹੀ ਮਿਲਿਆ ਤਕਰੀਬਨ। ਬਾਕੀ ਦਾ ਜਿਹੜਾ $100 ਆ ਜਾਂ ਥੋੜ੍ਹੇ ਵੱਧ ਪੈਸੇ ਆ ਉਹ ਪਤਾ ਨਹੀਂ ਕਿੱਥੇ ਚਲੇ ਗਏ। ਅਤੇ ਇਹ ਤਕਰੀਬਨ ਇੰਡੀਆ ਦਾ 5-6 ਹਜ਼ਾਰ ਹੋ ਗਿਆ, ਮਤਲਬ ਹੁਣ $100 ਜਿਹੜਾ ਸੀਗਾ ਉਹ ਹੁਣ ਪਤਾ ਨਹੀਂ ਕਿੱਥੇ ਆ। ਹੁਣ ਡੈਡੀ ਨੂੰ ਪਤਾ ਲੱਗ ਗਿਆ ਹੁਣ ਵੀਡੀਓ ਦੇ ਵਿੱਚ, ਉਹ ਹੁਣ ਪਤਾ ਕਰ ਲੈਣਗੇ, ਦੇਖ ਲਈਓ ਤੁਸੀਂ ਆਪਣੇ ਉਹ ਜਿਹੜਾ ਸੀਗਾ ਮੈਨੇਜਰ ਉਹਦੇ ਨਾਲ ਗੱਲ ਕਰਕੇ। ਇੰਡੀਆ ਤੋਂ $10,200 ਜਮ੍ਹਾਂ ਕਰਾ ਕੇ ਆਓ ਇੱਥੇ। ਜਦੋਂ ਤੁਸੀਂ ਆਉਂਦੇ ਆ ਕੈਨੇਡਾ, ਸਭ ਤੋਂ ਪਹਿਲਾਂ ਤੁਹਾਨੂੰ $2,000 ਮਿਲ ਜਾਣਾ ਆ ਆਉਂਦੇ ਦੀ ਆਉਂਦੇ ਹੀ। ਅਤੇ $2,000 ਤੁਸੀਂ ਖਰਚਣਾ ਨਹੀਂ ਹੈਗਾ, ਆਈਫੋਨ ਨਹੀਂ ਲੈਣਾ, ਠੀਕ ਹੈ ਜੀ, ਏਅਰਪੋਡਸ ਨਹੀਂ ਲੈਣੇ,
ਗੱਡੀ ਨਹੀਂ ਲੈਣੀ ਹੈਗੀ ਆਪਾਂ, ਠੀਕ ਹੈ ਨਾ, ਆਪਾਂ ਪੜ੍ਹਾਈ ਕਰਨ ਆਏ ਹਾਂ, ਜਿਹੜੇ ਕਿ ਸਾਰੇ ਜਣੇ ਕਹਿੰਦੇ ਆ ਸ਼ੌਕ ਪੂਰੇ ਕਰਨੇ ਆ, ਪਰ ਰੋਕੇ ਕਰਨੇ ਆ, ਇੰਨੀ ਅੱਗ ਵੀ ਨਹੀਂ ਲੱਗੀ ਹੈਗੀ, ਠੀਕ ਹੈ ਜੀ। ਰੱਬ ਜਿਹੜੀ ਵੀ ਚੀਜ਼ ਦਿੰਦਾ ਹੌਲੀ ਹੌਲੀ ਦਿੰਦਾ। ਜੇ ਹੁਣ ਮੈਂ ਗੱਲ ਕਰਦਾ ਹਾਂ, ਮੈਂ ਇੰਡੀਆ ਪਹਿਲਾਂ ਬੈਠਾ ਹੁੰਦਾ ਸੀਗਾ, ਪਹਿਲਾਂ ਮੈਂ ਸਕੂਟਰ ਚਲਾਉਂਦਾ ਹੁੰਦਾ ਸੀਗਾ ਆਪਣੇ ਦਾਦਾ ਜੀ ਤੋਂ ਮੰਗ ਕੇ, ਹੈ ਨਾ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਐਕਟਿਵਾ ਮੰਗਣ ਲੱਗਿਆ, ਫਿਰ ਉਸ ਤੋਂ ਬਾਅਦ ਡੈਡੀ ਨੇ ਆਪਣੇ ਆਪ ਹੌਲੀ ਹੌਲੀ ਗੱਡੀ ਦੇ ਦਿੱਤੀ। ਗੱਡੀ ਤੋਂ ਬਾਅਦ ਹੌਲੀ ਹੌਲੀ ਫਿਰ ਡੈਡੀ ਨਾਲ ਬੈਠੇ ਹੁੰਦੇ ਸੀਗੇ, ਫਿਰ ਉਸ ਤੋਂ ਬਾਅਦ ਮੈਨੂੰ ਇਕੱਲੇ ਲੈ ਕੇ ਜਾਣ ਨੂੰ ਭੇਜਤਾ ਲੋਕਲ ਏਰੀਏ ਦੇ ਵਿੱਚ। ਫਿਰ ਲੋਕਲ ਏਰੀਏ ਤੋਂ ਬਾਅਦ ਜੋ ਕਾਲਜ ਯੂਨੀਵਰਸਿਟੀ ਲੱਗਾ, ਫਿਰ ਚਲੋ ਥੋੜ੍ਹਾ ਜਿਹਾ ਹੋਰ ਸਰਕਲ ਖੁੱਲਿਆ, ਫਿਰ ਹੋਰ ਦੂਰ ਜਾਣ ਲੱਗ ਪਿਆ, ਬਸ ਫਿਰ ਉਸ ਤੋਂ ਬਾਅਦ ਕੈਨੇਡਾ ਆ ਗਿਆ। ਅਤੇ ਕਹਿਣ ਦਾ ਮਤਲਬ ਚੀਜ਼ਾਂ ਹੌਲੀ ਹੌਲੀ ਮਿਲ ਜਾਂਦੀਆਂ ਆ, ਅਤੇ ਆਪਾਂ ਨੂੰ ਇੰਨੀ ਕਾਹਲੀ ਕਰਨ ਦੀ ਲੋੜ ਨਹੀਂ ਹੈਗੀ, ਕਾਹਲੀ ਅੱਗੇ ਟੋਏ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਹੈ ਨਾ। ਅਤੇ ਚਲੋ ਹੁਣ ਲੈ ਆਪਣੇ ਪੁਆਇੰਟ 'ਤੇ ਆਉਂਦੇ ਯਾਰ। ਹਾਂ ਸੱਚ, ਸਾਰਿਆਂ ਦਾ ਥੈਂਕ ਯੂ ਕਰਦਾ ਉਹ ਲੋਕਾਂ ਦਾ ਜਿਹਨੇ ਮੈਨੂੰ ਕਿਹਾ ਵੀ ਭਾਜੀ ਵੀਡੀਓ ਵੱਡੀ ਬਣਾਇਆ ਕਰੋ, ਕਿਉਂਕਿ ਤੁਹਾਡੀ ਵੀਡੀਓ ਦੇ ਵਿੱਚ ਗੱਲਾਂ ਬਹੁਤ ਵਧੀਆ ਹੁੰਦੀਆਂ ਆ ਅਤੇ ਸਾਨੂੰ ਸਿੱਖਣ ਨੂੰ ਮਿਲਦਾ। ਧੰਨਵਾਦ ਤੁਹਾਡਾ ਬਹੁਤ ਬਹੁਤ ਜਿਹਨੇ ਸਾਨੂੰ ਕਿਹਾ ਕਿ ਚਲੋ ਲੰਬੀਆਂ ਵੀਡੀਓ ਬਣਾਇਆ ਕਰੋ, ਉਹਦੇ ਨਾਲ ਫਾਇਦਾ ਚਲੋ ਤੁਹਾਨੂੰ ਹੀ ਹੋਣਾ ਅਤੇ ਨਾਲੇ ਮੇਰਾ ਵੀ। ਚਲੋ ਹੁਣ ਇੱਕ ਵਾਰ ਵੀਡੀਓ ਬਣਾਉਣੀ ਹੁੰਦੀ ਇੰਨੇ ਦਿਨਾਂ ਦੇ ਵਿੱਚ, ਫਿਰ ਕਿੰਨਾ ਕੁਛ ਹੀ ਬੋਲ ਹੋ ਜਾਂਦਾ। ਚਲੋ ਤੁਸੀਂ ਲੰਬੀ ਵੀਡੀਓ ਦੇਖ ਲਿਆ ਕਰੋ, ਠੀਕ ਆ। ਅਤੇ ਹੁਣ ਆਪਾਂ ਬੈਂਕਾਂ ਦੀ ਗੱਲ 'ਤੇ ਆਉਂਦੇ, ਸਿੱਧਾ ਸਾਰੀਆਂ ਗੱਲਾਂ ਛੱਡ ਕੇ। ਬੈਂਕ ਦੇ ਵਿੱਚ ਜਾਣਾ, ਸਾਰਾ ਕੁਛ ਲੈ ਕੇ ਉਹਨਾਂ ਨੂੰ ਕਹਿਣਾ ਜੀ ਅਸੀਂ ਅਕਾਊਂਟ ਓਪਨ ਕਰ ਦਿਓ, $10,000 ਹੋਣਾ, $2,000 ਤੁਹਾਨੂੰ ਮਿਲ ਜਾਣਾ ਸਿੱਧਾ ਤੁਹਾਡੇ ਅਕਾਊਂਟ ਦੇ ਵਿੱਚ, ਅਤੇ ਨਾਲ ਹੀ ਉਹਨਾਂ ਨੇ ਤੁਹਾਡਾ ਇਹ ਵਾਲਾ ਕਾਰਡ ਦੇ ਦੇਣਾ ਤੁਹਾਨੂੰ ਪਿੰਨ ਲਗਾ ਕੇ, ਇਹਨੂੰ ਕਹਿੰਦੇ ਆ ਡੈਬਿਟ ਕਾਰਡ। ਇੰਡੀਆ ਜਿਹੜਾ ਹੁਣ ਵੱਡਾ ਹੁਸ਼ਿਆਰ ਜਾਂ ਬੰਦਾ ਹੋਊਗਾ, ਵੱਡਾ ਇਨ ਦਾ ਸੈਂਸ ਜਿਹੜਾ ਯੂਜ਼ ਰੈਗੂਲਰ ਕਰਦਾ ਰਹਿੰਦਾ ਹੋਊਗਾ, ਏਟੀਐਮ ਕ੍ਰੈਡਿਟ ਕਾਰਡ ਹੋਊਗਾ, ਇੰਡੀਆ ਕ੍ਰੈਡਿਟ ਕਾਰਡ ਛੇਤੀ ਕਿਸੇ ਨੂੰ ਮਿਲਦਾ ਨਹੀਂ, ਪਰ ਇੱਥੇ ਕੈਨੇਡਾ ਦੇ ਵਿੱਚ ਕ੍ਰੈਡਿਟ ਕਾਰਡ ਕ੍ਰੈਡਿਟ ਕਾਰਡ ਲੋਕ ਧੱਕੇ ਨਾ ਦਿੰਦੇ ਬੈਂਕਾਂ ਵਾਲੇ ਵੀ ਲੈ ਫੜ ਕ੍ਰੈਡਿਟ ਕਾਰਡ ਲੈ ਤੂੰ, ਪਰ ਉਹ ਵੀ ਤੁਹਾਨੂੰ ਦੱਸਾਂਗੇ ਹੌਲੀ ਹੌਲੀ। ਤੁਹਾਨੂੰ ਡੈਬਿਟ ਕਾਰਡ ਮਿਲ ਜਾਣਾ ਸਭ ਤੋਂ ਪਹਿਲਾਂ। ਡੈਬਿਟ ਕਾਰਡ ਦਾ ਤੁਸੀਂ ਕੀ ਕਰਨਾ ਆ, ਕੈਨੇਡਾ ਦੇ ਵਿੱਚ ਆ ਕੇ ਇਹ 'ਚ ਤੁਹਾਡਾ $2,000 ਆ ਜਾਣਾ ਆ। ਜਦੋਂ ਤੁਸੀਂ ਕੈਨੇਡਾ ਆਉਂਦੇ ਆ, ਜੇ ਸਮਝ ਲਓ ਤੁਸੀਂ ਕੈਸ਼ ਜੇਬ ਦੇ ਵਿੱਚ ਲੈ ਕੇ ਆਏ ਆ ਇੰਡੀਆ ਤੋਂ, ਤੁਸੀਂ ਜਮ੍ਹਾਂ ਕਰਾ ਦੇਣਾ ਇਹਦੇ ਵਿੱਚ ਹੀ ਨਾਲ ਹੀ। ਇਹਦਾ ਫਰਕ ਤੁਹਾਨੂੰ ਇਹਦਾ ਫਾਇਦਾ ਇਹ ਆ ਕਿ ਜੇ ਤੁਸੀਂ ਬਾਅਦ ਦੇ ਵਿੱਚ ਇਕੱਠੇ ਪੈਸੇ ਜਮ੍ਹਾਂ ਕਰਾਓਗੇ ਤਾਂ ਤੁਹਾਨੂੰ ਉਹ ਕੁਐਸਚਨ ਪੁੱਛ ਸਕਦੇ, ਪਰ ਜਦ ਹੁਣ ਆਪਾਂ ਪਹਿਲੇ ਮਹੀਨੇ ਆਪਾਂ ਕੈਨੇਡਾ ਆਉਂਦੇ ਹਾਂ ਅਤੇ ਪਹਿਲੇ ਮਹੀਨਿਆਂ ਦੇ ਵਿੱਚ ਆਪਾਂ ਪੈਸੇ ਜਮ੍ਹਾਂ ਕਰਾ ਦਿੰਦੇ ਹਾਂ ਫਟਾਫਟ, ਅਤੇ ਉਹਨਾਂ ਨੂੰ ਪਤਾ ਹੁੰਦਾ ਵੀ ਹਾਂ ਬਈ ਥੋੜ੍ਹੇ ਬਹੁਤੇ ਇੰਡੀਆ ਤੋਂ ਵੀ ਲੈ ਕੇ ਆਇਆ ਹੋਣਾ, ਥੋੜ੍ਹੇ ਬਹੁਤੇ ਇੱਥੇ ਰਿਸ਼ਤੇਦਾਰਾਂ ਨੇ ਵੀ ਸ਼ਗਨ ਸ਼ੁਗਨ ਦੇ ਤਾ ਹੋਣਾ ਆ, ਤਾਂ ਕਰਕੇ ਪੈਸੇ ਅਕਾਊਂਟ 'ਚ ਆਉਣ ਤਾਂ ਕੋਈ ਪ੍ਰੋਬਲਮ ਨਹੀਂ। ਹੁਣ ਕਈ ਲੋਕ ਕੀ ਕਰਦੇ ਆ, ਬਾਅਦ ਦੇ ਵਿੱਚ ਜੇ 2-4 ਮਹੀਨੇ ਹੋ ਜਾਂਦੇ ਆ ਇੱਥੇ ਕੈਸ਼ 'ਤੇ ਕੰਮ ਕਰਦੇ ਆ ਲੋਕ ਜਾਂ ਕਿੰਨਾ ਕੰਮ ਕਰਦੇ ਆ, ਹੈ ਨਾ, ਜਿੱਦਾਂ ਵੀ, ਅਤੇ ਫਿਰ ਉਹਨਾਂ ਨੂੰ ਪੈਸੇ ਹੱਥ ਦੇ ਵਿੱਚ ਮਿਲ ਜਾਂਦੇ ਆ, ਬੈਂਕ ਦੇ ਵਿੱਚ ਇਕੱਠੇ ਹੀ ਕਿੰਨੇ ਸਾਰੇ ਜਮ੍ਹਾਂ ਕਰਾ ਦਿੰਦੇ ਆ, ਅਤੇ ਉਹਨਾਂ ਲਈ ਪ੍ਰੋਬਲਮ ਆ ਜਾਂਦੀ ਆ, ਤਾਂ ਉੱਦਾਂ ਨਹੀਂ ਕਰਨਾ ਚਾਹੀਦਾ। ਮੈਂ ਕੈਸ਼ 'ਤੇ ਕੰਮ ਨਹੀਂ ਕਰਦਾ ਹੈਗਾ, ਠੀਕ ਹੈ ਨਾ। ਹੁਣ ਕਈ ਪੁੱਛਦੇ ਸੀ ਮੈਂ ਇੰਡੀਆ ਤੋਂ ਕਿੰਨੇ ਪੈਸੇ ਲੈ ਕੇ ਆਇਆ ਸੀਗਾ, ਤਕਰੀਬਨ ਮੇਰੇ ਕੋਲ ਸੱਚ ਇੱਕ ਕਾਰਡ ਮੇਰਾ ਪਿੱਛੇ ਪਿਆ ਫੋਨ ਦੇ, ਮੈਂ ਫੋਨ ਦੇ ਉੱਤੇ ਵੀਡੀਓ ਬਣਾ ਰਿਹਾ ਹਾਂ, ਮੈਂ ਫੋਨ ਦੇ ਉੱਤੇ ਕਾਰਡ ਕੱਢ ਲੂੰਗਾ ਸੱਚ 1 ਮਿੰਟ। ਹਾਂਜੀ, ਇੱਕ ਆਹ ਕਾਰਡ ਹੈਗਾ, ਇਹ ਇੰਡੀਆ ਤੋਂ ਲੈ ਕੇ ਆਇਆ ਸੀਗਾ ਮੈਂ ਥੋਮਸ ਕੁੱਕ ਦਾ, ਥੋੜ੍ਹੇ ਜਿਹੇ ਪੈਸੇ ਇਹਦੇ ਵਿੱਚ ਸੀ, ਡੋਟ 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 ਡੋਟ, ਅਤੇ ਕੁਛ ਪੈਸੇ ਮੇਰੇ ਬਟੂਏ ਦੇ ਵਿੱਚ ਸੀਗੇ, ਕੁਛ ਮੇਰੇ ਟੈਚੀਆ ਦੇ ਵਿੱਚ ਸੀਗੇ, ਅਤੇ ਕੁਛ GIC ਦੇ ਵਿੱਚ ਸੀਗੇ। ਹੁਣ ਇਹ ਥੋੜ੍ਹਾ ਜਿਹਾ ਸੀਕ੍ਰੇਟ ਆ, ਮੈਂ ਕਿੰਨੇ ਪੈਸੇ ਲੈ ਕੇ ਆਇਆ ਸੀ ਮੈਂ ਨਹੀਂ ਦੱਸਣਾ, ਠੀਕ ਹੈ। ਇਹ ਤੁਸੀਂ ਸਮਝ ਲਓ, ਇਗਜ਼ਾਮਪਲ ਦੇ ਦਿੰਦਾ ਵੀ ਮੈਂ ਜੇ 4-5 ਮਹੀਨੇ ਕੰਮ ਨਾ ਕਰਾਂ ਤਾਂ ਉਨੇ ਪੈਸੇ ਲੈ ਕੇ ਆਇਆ ਸੀ। ਚਲੋ ਹੁਣ ਛੱਡੋ ਤੁਸੀਂ ਸਾਰੀਆਂ ਗੱਲਾਂ, ਮੈਂ ਇਹ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ, ਬਿਕੋਜ਼ ਇਸਕੇ ਪੀਛੇ ਵੀ ਇੱਕ ਰਾਜ਼ ਹੈ। ਕੋਈ ਨਹੀਂ, ਉਹ ਰਾਜ਼ ਵੀ ਦੱਸਾਂਗੇ ਜਲਦੀ। ਇੰਟਰਨੈਸ਼ਨਲ ਕਾਰਡ ਹੁੰਦਾ ਆ, ਇਹ ਲੋਕ ਬਣਵਾ ਲਿਆਉਂਦੇ ਇੰਡੀਆ ਦੇ ਵਿੱਚੋਂ, ਅਤੇ ਇਹਦੇ ਵਿੱਚ ਪੈਸੇ ਪਵਾ ਲਿਆਉਂਦੇ ਆ ਤਾਂ ਕਿ ਬੰਦੇ ਨੂੰ ਵੇਲੇ ਕਿਸੇ ਲੋੜ ਪਵੇ ਉੱਥੇ ਤੱਕ ਕਢਾ ਲਵੇ, ਇੰਡੀਆ ਤੋਂ ਪੈਸੇ ਨਿਕਲ ਜਾਂਦੇ ਆ ਤਾਂ ਕੋਈ ਪ੍ਰੋਬਲਮ ਨਾ ਆਵੇ। ਪਰ ਇਹਦਾ ਮੈਨੂੰ ਸਭ ਤੋਂ ਜ਼ਿਆਦਾ ਨੁਕਸਾਨ ਇਹ ਲੱਗਦਾ ਆ ਕਿ ਜਦ ਆਪਾਂ ਇਹ ਲੈ ਕੇ ਆਉਂਦੇ ਹਾਂ ਨਾ, ਤਾਂ ਆਪਾਂ ਇਹ ATM 'ਚੋਂ ਕਢਾਉਣਾ, ਜਦ ਆਪਾਂ ਕਢਾਉਂਦੇ ਹਾਂ ਤਾਂ ਆਪਣੇ ਥੋੜ੍ਹੇ ਪੈਸੇ ਜ਼ਿਆਦਾ ਘੱਟ ਹੁੰਦੇ ਆ। ਮੈਂ ਹਲੇ ਕਢਾਇਆ ਤਾਂ ਹੈ ਨਹੀਂ, ਪਰ ਮੈਨੂੰ ਉਹਨਾਂ ਨੇ ਦੱਸਿਆ ਸੀਗਾ, ਅਤੇ ਹੁਣ ਜੇ ਪੈਸੇ ਇਹਦੇ ਵਿੱਚ ਹੈਗੇ ਆ ਤਾਂ ਇਹਦੇ ਵਿੱਚ ਹੀ ਰਹਿ ਜਾਂਦੇ ਆ, ਅਤੇ ਇੰਡੀਆ ਵਾਲੇ ਪੈਸੇ ਸਮਝ ਲਓ ਇਹ ਅੱਡ ਪਏ ਰਹਿ ਜਾਂਦੇ, ਅਤੇ ਇਹ ਆਪਾਂ ਯੂਜ਼ ਕਰਨੇ ਹੁੰਦੇ ਆ, ਨਾ ਕਿ ਆਪਾਂ ਇਹ ਯੂਜ਼ ਕਰਨੇ ਹੁੰਦੇ ਆ। ਇਹ ਵੀ ਤੁਹਾਨੂੰ ਦੱਸਦਾ ਕਿਉਂ ਅਤੇ ਕਿੱਦਾਂ, ਇਹਦੇ ਉੱਤੇ ਇੱਕ ਬਹੁਤ ਵਧੀਆ ਇੱਕ ਚੀਜ਼ ਹੈਗੀ ਆ ਜਿਹੜੀ ਕਿ ਤੁਹਾਨੂੰ ਜਾਣਨੀ ਬਹੁਤ ਜ਼ਰੂਰੀ ਆ, ਅਤੇ ਇਹਦੇ ਕਰਕੇ ਅਤੇ ਇਹਦੇ ਕਰਕੇ ਮੈਂ ਇਹਦੇ ਵਿੱਚ ਬਹੁਤ ਪੈਸੇ ਕਮਾਏ, ਤੁਹਾਨੂੰ ਕੋਈ ਨਹੀਂ ਦੱਸਦੇ ਹਾਂ ਹੌਲੀ ਹੌਲੀ। ਇੰਡੀਆ ਤੋਂ ਤੁਸੀਂ ਉਹ ਲੈ ਕੇ ਆ ਸਕਦੇ ਆ, ਥੋਮਸ ਕੁੱਕ ਦਾ ਕਾਰਡ ਵਧੀਆ ਆ, ਠੀਕ ਆ, ਸੇਫ ਆ, ਪੈਸੇ ਆਪਾਂ ਅਲਾਊਡ, ਆਪਾਂ ਨੂੰ $10,000 ਤੋਂ ਜ਼ਿਆਦਾ ਨਹੀਂ ਹੈਗਾ ਏਅਰਪੋਰਟ ਤੋਂ। ਕਈ ਲੋਕ ਕਹਿੰਦੇ ਆ ਵੀ ਮੈਂ ਇੰਡੀਆ ਤੋਂ ਜ਼ਿਆਦਾ ਪੈਸੇ ਨਹੀਂ ਲੈ ਕੇ ਆ ਸਕਦਾ ਕਿਉਂਕਿ ਅਲਾਊਡ ਨਹੀਂ ਹੈਗਾ, ਸੋ ਡੋਂਟ ਵਰੀ ਅਬਾਊਟ ਦੈਟ, ਤੁਸੀਂ 5,000 ਤਕਰੀਬਨ ਲੈ ਕੇ ਆ ਸਕਦੇ ਹਾਂ, ਜਿਹੜਾ ਕਿ ਮੈਂ ਤੁਸੀਂ
ਜਿਹੜਾ ਕਿ ਮਤਲਬ ਤੁਸੀਂ 5,000 ਲੈ ਕੇ ਆ ਸਕਦੇ ਆ ਇੰਡੀਆ ਟੂ ਕੈਨੇਡਾ, ਜਿਹਨੂੰ ਕੋਈ ਵੀ ਪੁੱਛੂਗਾ ਨਹੀਂ, ਠੀਕ ਹੈ ਨਾ। ਸੋ ਕੋਈ $1,000, ਕੋਈ $900, $700 ਲੈ ਕੇ ਆਉਣ ਦੀ ਲੋੜ ਨਹੀਂ। ਜੇ ਪੈਸੇ ਤੁਹਾਡੇ ਕੋਲ ਹੈਗੇ ਜ਼ਿਆਦਾ ਤਾਂ ਤੁਸੀਂ ਲੈ ਕੇ ਆ ਸਕਦੇ ਵਿਦਆਊਟ ਐਨੀ ਪ੍ਰੋਬਲਮ। ਤੁਹਾਡੇ ਕੋਲ ਆਹ 2,000 ਅਕਾਊਂਟ ਇਹਦੇ ਵਿੱਚ ਆ ਜਾਣਾ ਆ, ਇਹ ਤੁਸੀਂ ਚੁੱਪ ਕਰਕੇ ਆਪਣੀ ਜੇਬ 'ਚ ਪਾ ਲੈਣਾ ਆ। ਇਹ ਤੁਸੀਂ ਜਦੋਂ ਮਰਜ਼ੀ ਖਰਚ ਸਕਦੇ ਆ, 2,000 ਪਲੱਸ ਜਿਹੜੇ ਤੁਸੀਂ ਇੰਡੀਆ ਤੋਂ ਪੈਸੇ ਲੈ ਕੇ ਆਏ ਹੋਣੇ ਆ, ਤੁਸੀਂ ਕੈਸ਼ ਸਿੱਧਾ ਜਮ੍ਹਾਂ ਕਰਾ ਸਕਦੇ ਆ ਆਹ ਵਾਲੇ ਅਕਾਊਂਟ ਦੇ ਵਿੱਚ, ਇਹ ਵਾਲੇ ਕਾਰਡ ਦੇ ਵਿੱਚ। ਅਤੇ ਤੁਹਾਡਾ ਮੇਨ ਕਾਰਡ ਹੋ ਗਿਆ, ਮੇਨ ਕਾਰਡ ਜਿੱਥੇ ਵੀ ਤੁਹਾਨੂੰ ਲੋੜ ਪੈਣੀ ਹੈਗੀ ਆ ਬੈਂਕ ਦੇ ਵਿੱਚ ਜਾਣ ਲਈ, ਜਾਂ ਤੁਹਾਨੂੰ ਕੋਈ ਵੀ ਬੈਂਕ ਦੀ ਪ੍ਰੋਬਲਮ ਆਈ ਆ ਤਾਂ ਡੈਬਿਟ ਕਾਰਡ ਹੀ ਉਹਨਾਂ ਨੇ ਦੇਖਣਾ ਆ, ਤਾਂ ਇਹ ਆਪਣੇ ਕੋਲ ਰੱਖਿਆ ਕਰੋ, ਇਹ ਕੋਲ ਰੱਖਿਆ ਕਰੋ, ਠੀਕ ਹੈ। ਫਿਰ ਜਿਹੜਾ ਤੁਸੀਂ ਬੈਂਕ ਵਾਲਿਆਂ ਨੂੰ ਐਡਰੈਸ ਦਿੱਤਾ ਹੋਣਾ ਆ ਜਿੱਥੇ ਤੁਸੀਂ ਕੈਨੇਡਾ ਦੇ ਵਿੱਚ ਆ ਕੇ ਰਹਿਣਾ, ਉਹਨਾਂ ਨੇ ਤਕਰੀਬਨ 10 ਦਿਨਾਂ ਦੇ ਵਿੱਚ ਬੈਂਕ ਵਾਲਿਆਂ ਨੇ ਤੁਹਾਨੂੰ ਕ੍ਰੈਡਿਟ ਕਾਰਡ ਦੇ ਦੇਣਾ ਆ। ਕ੍ਰੈਡਿਟ ਕਾਰਡ ਦੇ ਵਿੱਚ $1,000 ਦੇਣਾ ਆ, ਅਤੇ $1,000 ਹੁਣ ਜਿਹੜੇ ਇੰਡੀਆ ਕ੍ਰੈਡਿਟ ਕਾਰਡ ਯੂਜ਼ ਕਰਦੇ ਹੋਣੇ ਉਹਨਾਂ ਨੂੰ ਪਤਾ ਹੀ ਹੋਣਾ ਸਾਰਾ ਕੁਛ, ਜਿਹੜੇ ਨਹੀਂ ਕਰਦੇ ਉਹਨਾਂ ਨੂੰ ਮੈਂ ਦੱਸ ਦਿੰਦਾ ਆ। ਕ੍ਰੈਡਿਟ ਕਾਰਡ ਦੇ ਵਿੱਚ ਬੈਂਕ ਵਾਲਿਆਂ ਦਾ $1,000 ਹੈਗਾ ਆ, ਆਪਾਂ ਉਹਨੂੰ ਅੱਖਾਂ ਬੰਦ ਕਰਕੇ ਜਿੱਧਰ ਮਰਜ਼ੀ ਯੂਜ਼ ਕਰ ਲਈਏ, ਪਰ ਆਪਾਂ ਨੂੰ $1,000 ਉਹਨਾਂ ਦਾ ਮੋੜਨਾ ਪੈਣਾ ਹੈਗਾ 21 ਦਿਨਾਂ ਦੇ ਵਿੱਚ। ਜੇ ਆਪਾਂ ਨਾ ਮੋੜਦੇ ਹਾਂ ਤਾਂ ਆਪਾਂ ਨੂੰ ਪਲੰਟੀ ਲੱਗਦੀ ਆ ਅਤੇ ਆਪਣੇ ਪੁਆਇੰਟਸ ਘੱਟਦੇ ਹੈਗੇ ਆ। ਜੇ ਪੁਆਇੰਟਸ ਘੱਟਦੇ ਆ ਤਾਂ ਫਿਰ ਅੱਗੇ ਅਗਲੀ ਵਾਰ ਨੂੰ ਆਪਾਂ ਜਦੋਂ ਫੋਨ ਲੈਂਦੇ ਹਾਂ ਜਾਂ ਕਾਰ ਲੈਂਦੇ ਹੈਗੇ ਆ ਤਾਂ ਉਹਦੇ ਵਿੱਚ ਆਪਾਂ ਨੂੰ ਪ੍ਰੋਬਲਮ ਆਉਂਦੀ ਹੈਗੀ ਆ। ਫੋਰ ਐਗਜ਼ਾਮਪਲ ਅੱਜ ਦੀ ਤਰੀਕ ਦੇ ਵਿੱਚ ਹੀ ਮੈਂ ਆਪਣੇ ਇੱਥੇ ਫਰੈਂਡ ਹੈਗਾ ਜਿਹਦੇ ਕਮਰੇ ਦੇ ਵਿੱਚ ਮੈਂ ਬੈਠ ਕੇ ਵੀਡੀਓ ਬਣਾ ਰਿਹਾ, ਕਿਉਂਕਿ ਮੈਂ ਕਿਰਾਏ 'ਤੇ ਕਮਰਾ ਲਿਆ ਉੱਥੋਂ, ਮਤਲਬ ਉਹ ਗਿਆ ਹੋਇਆ ਸੀ ਕੰਮ 'ਤੇ, ਮੈਂ ਕਿਹਾ ਬਈ ਮੈਨੂੰ ਕਮਰਾ ਦੇ ਦੇ ਮੈਂ ਵੀਡੀਓ ਸ਼ੂਟ ਕਰਨੀ ਆ, ਤਾਂ ਕਰਕੇ ਉੱਧਰ ਮੇਰੇ ਨਾਲ, ਉੱਧਰ ਤੁਹਾਨੂੰ ਪਤਾ ਹੁਣ ਜਿਹੜੇ ਮੇਰੀ ਪੁਰਾਣੀਆਂ ਵੀਡੀਓ ਦੇਖਦੇ ਆ ਉੱਧਰ ਨਾਲ ਵਾਲੇ ਕਮਰੇ ਦੇ ਵਿੱਚ ਕੌਣ ਹੈ ਅਤੇ ਕੀ ਕਰਦਾ ਹੋਣਾ ਆ, ਪਬਜੀ ਖੇਡਦਾ ਮਤਲਬ। ਤਾਂ ਮੈਂ ਇਹ ਉਹਦੇ ਕਮਰੇ ਦੇ ਵਿੱਚ ਲਿਆ, ਉਹ ਅੱਜ ਫੋਨ ਲੈਣ ਗਿਆ ਸੀਗਾ ਨਵਾਂ, ਮੈਂ ਉਹ ਕਹਿੰਦਾ ਵੀ ਮੈਨੂੰ ਆਈਫੋਨ ਐਕਸ ਦੇ ਦਿਓ ਕ੍ਰੈਡਿਟ ਕਾਰਡ ਦੇ ਉੱਤੇ। ਉਹਦਾ ਸੀਗਾ ਪਲੈਨ $70 ਦਾ, $70-$75 ਉਹਨਾਂ ਨੇ ਹਰ ਇੱਕ ਮਹੀਨੇ ਲੈਣਾ ਹੀ ਲੈਣਾ ਸੀ 2 ਸਾਲ, ਅਤੇ ਉਹਨੂੰ ਆਈਫੋਨ ਐਕਸ ਆਰ ਉਹਨੂੰ ਫ੍ਰੀ ਦੇ ਵਿੱਚ ਮਿਲ ਜਾਣਾ ਸੀਗਾ $75 ਦੇ ਵਿੱਚ ਵਿਦ ਪਲੈਨ। ਪਲੈਨ ਤਾਂ ਹੁਣ ਮੈਨੂੰ ਨਹੀਂ ਯਾਦ ਕਿੰਨਾ ਕਿਹੜਾ ਸੀਗਾ, ਪਰ ਜਦੋਂ ਉਹਨਾਂ ਨੇ ਕ੍ਰੈਡਿਟ ਕਾਰਡ ਉਹਦਾ ਸਕੋਰ ਚੈੱਕ ਕੀਤਾ, ਕ੍ਰੈਡਿਟ ਕਾਰਡ ਉਹਦੇ ਸਿਸਟਮ ਦੇ ਵਿੱਚ ਪਾਇਆ ਤਾਂ ਸਿਰਫ ਉਹਨੂੰ $600 ਹੀ ਅਲੋਟ ਸੀ, ਮਤਲਬ ਉਹ $600 ਦਾ ਹੀ ਫੋਨ ਲੈ ਸਕਦਾ ਸੀ, ਉਸ ਤੋਂ ਵੱਧ ਦਾ ਨਹੀਂ। ਸੋ ਆਪਾਂ ਕ੍ਰੈਡਿਟ ਕਾਰਡ ਦੀ ਹਿਸਟਰੀ ਨੂੰ, ਕ੍ਰੈਡਿਟ ਕਾਰਡ ਦੇ ਪੁਆਇੰਟ ਨੂੰ ਇੱਥੇ ਆ ਕੇ ਵਧਾਉਣਾ ਹੁੰਦਾ ਆ, ਉਹ ਕਿੱਦਾਂ ਵਧਾ ਸਕਦੇ ਹਾਂ, ਜੇ ਆਪਾਂ ਬੈਂਕ ਤੋਂ $1,000 ਲਿਆ ਉਹਨਾਂ ਨੂੰ $1,000 21 ਦਿਨਾਂ ਦੇ ਵਿੱਚ ਮੋੜ ਦਿਓ, ਜੇ ਆਪਾਂ ਬੈਂਕ ਤੋਂ $100 $50 ਲਏ $10 ਲਏ ਤਾਂ ਉਹਨਾਂ ਨੂੰ 21 ਦਿਨਾਂ ਦੇ ਵਿੱਚ ਮੋੜ ਦਿਓ। ਜੇ ਜ਼ਿਆਦਾ ਮੋੜ ਦੋਗੇ, ਜੇ ਸਮਝ ਲਓ ਹੁਣ $1,000 ਦੀ ਵੀ ਆ, ਮੈਂ ਅੱਜ ਦੀ ਤਰੀਕ ਦੇ ਵਿੱਚ $105 ਦੇ ਦੇਵਾਂ, $1,005 ਦੇ ਦੇਵਾਂ, $1,010 ਦੇ ਦੇਵਾਂ, ਉਹਨਾਂ ਨੇ ਕਹਿਣਾ ਹਾਂ ਵੀ ਇਟਸ ਗੁੱਡ ਪਰਸਨ, ਸੋ ਇਹਦਾ ਕ੍ਰੈਡਿਟ ਸਕੋਰ ਵਧਾ ਦਿਓ। ਜੇ ਅੱਗੇ ਗਾਹਾਂ ਨੂੰ ਗੱਡੀ ਲੈਣੀ ਹੋਏ ਤਾਂ ਵੀ ਕੋਈ ਪ੍ਰੋਬਲਮ ਨਹੀਂ ਕਰਦੇ ਹੈਗੇ, ਸੋ ਇਹਦਾ ਧਿਆਨ ਰੱਖਿਓ। ਇਹਦਾ ਕੀ ਕੰਮ ਹੈਗਾ, ਇਹਨੂੰ ਕਹਿੰਦੇ ਆ ਸੀਨ ਕਾਰਡ, ਸਕੋਸ਼ੀਆ ਬੈਂਕ ਇਹ ਸੀਨ ਕਾਰਡ ਦਿੰਦੀ ਹੈਗੀ ਆ। ਜਦ ਤੁਸੀਂ ਇਹ ਕਢਾਉਂਦੇ ਆ ਤਾਂ ਸੀਨ ਕਾਰਡ ਵੀ ਨਾਲ, ਇਸ ਤੋਂ ਬਾਅਦ ਦੇ ਵਿੱਚ ਆਉਂਦਾ ਸੀਨ ਕਾਰਡ। ਸੀਨ ਕਾਰਡ ਦਾ ਕੀ ਫਾਇਦਾ, ਇਹ ਦੋਨੋਂ ਆਪਸ ਦੇ ਵਿੱਚ ਲਿੰਕਡ ਆ, ਅਤੇ ਇੰਨੇ ਤਕੜੇ ਇੰਨੇ ਵਧੀਆ ਤਰੀਕੇ ਦੇ ਨਾਲ ਲਿੰਕਡ ਆ ਨਾ, ਅਤੇ ਇਹਦਾ ਫਾਇਦਾ ਤਾਂ ਘੱਟ ਹੀ ਆ, ਨੁਕਸਾਨ ਹੀ ਆਪਾਂ ਨੂੰ ਜ਼ਿਆਦਾ ਆ, ਉਹ ਦੱਸਦਾ ਮੈਂ ਕਿੱਦਾਂ। ਆਪਾਂ ਕ੍ਰੈਡਿਟ ਕਾਰਡ ਬਣਾ ਲਿਆ, ਇਹ ਆਪਣੇ ਕੋਲ ਹੈਗਾ ਸੀਨ ਕਾਰਡ, ਪਿੱਛੇ ਰੱਖਤਾ ਹੈ ਨਾ, ਇੱਦਾਂ ਕ੍ਰੈਡਿਟ ਕਾਰਡ ਆਪਣੇ ਕੋਲ ਪਹਿਲਾਂ ਆ, ਇਹਦੇ ਵਿੱਚੋਂ ਆਪਾਂ ਪੈਸੇ ਕੱਢੀ ਜਾਂਦੇ ਹਾਂ ਕੱਢੀ ਜਾਂਦੇ ਹਾਂ, ਆਪਾਂ ਫਿਰ ਹਰ ਇੱਕ ਮਹੀਨੇ $1,000 ਇਹਨਾਂ ਨੂੰ ਵਾਪਸ ਦੇਈ ਜਾਂਦੇ ਹਾਂ, ਵਾਪਸ ਦੇਈ ਜਾਂਦੇ ਹਾਂ, ਹੈ ਨਾ। ਅਤੇ ਹੁਣ ਕਿਹਦੇ ਵਿੱਚੋਂ ਦੇਣਾ ਉਹ ਵੀ ਦੱਸ ਦਿੰਦਾ ਆ, ਆਹ ਦੇਖੋ ਜਿਹੜਾ ਸੰਭਾਲ ਕੇ ਰੱਖਿਆ ਸੀਗਾ, ਇਹਦੇ ਵਿੱਚੋਂ ਆਪਾਂ ਪੈਸੇ ਖਰਚੇ, ਇਹਦੇ ਵਿੱਚੋਂ ਆਪਾਂ ਪੈਸੇ ਇਹਨਾਂ ਨੂੰ ਵਾਪਸ ਦਿੱਤੇ, ਅਤੇ ਇਹਦੇ ਵਿੱਚ ਮੁੜ ਕੇ ਪੁਆਇੰਟ ਆ ਜਾਣੇ ਆ। ਪੁਆਇੰਟ ਕਿੱਥੇ ਯੂਜ਼ ਹੋ ਰਹੇ ਆ, ਜਦ ਆਪਾਂ ਜਾਣਾ ਹੈਗਾ ਆ ਫਿਲਮਾਂ ਦੇਖਣ ਥੀਏਟਰ ਦੇ ਵਿੱਚ, ਮੂਵੀਜ਼ ਦੇ ਵਿੱਚ, ਜਾਂ ਆਪਾਂ ਜਾਣਾ ਹੈਗਾ ਆ ਕਿਤੇ ਮੈਕਡੋਨਲਡ, KFC ਜਾਂ ਹੋਰ ਕੋਈ ਵੱਡੇ ਰੈਸਟੋਰੈਂਟ ਦੇ ਵਿੱਚ, ਤਾਂ ਆਪਾਂ ਨੂੰ ਇਹਦੇ ਵਿੱਚੋਂ ਜਿਹੜੇ ਪੁਆਇੰਟਸ ਆਪਾਂ ਨੂੰ ਮਿਲਦੇ ਹੁੰਦੇ ਆ ਤਾਂ ਆਪਣਾ ਡਿਸਕਾਊਂਟ ਹੋ ਜਾਂਦਾ ਜਾਂ ਕੁਛ ਆਫ ਲੱਗ ਜਾਂਦਾ। ਪੁਆਇੰਟਸ ਇਹਦੇ ਵਿੱਚ ਕਿੱਦਾਂ ਆਉਂਦੇ ਆ, ਜਦ ਆਪਾਂ ਕ੍ਰੈਡਿਟ ਕਾਰਡ ਯੂਜ਼ ਕਰਦੇ ਹਾਂ ਸਾਨੂੰ ਬੈਂਕ ਵਾਲੇ ਇਹਦੇ ਵਿੱਚ ਪੁਆਇੰਟ ਦੇ ਦਿੰਦੇ ਆ। ਹੁਣ ਤਕਰੀਬਨ ਮੇਰੇ ਕੋਲ ਇਹਦੇ ਵਿੱਚ 5,000 ਪੁਆਇੰਟ ਆ ਅੱਜ ਦੀ ਤਰੀਕ ਦੇ ਵਿੱਚ, ਜਿਹੜਾ ਜਿਹਨੂੰ ਮੇਰੇ ਜਿੰਨਾ ਟਾਈਮ ਹੋ ਗਿਆ ਕੈਨੇਡਾ ਦੇ ਵਿੱਚ ਆਏ ਨੂੰ, ਉਹਦੇ ਕੋਲ ਤਕਰੀਬਨ 5,000 ਪੁਆਇੰਟ ਨਹੀਂ ਹੁੰਦਾ ਹੈਗਾ। ਉਹ ਕਿੱਦਾਂ ਹੋਇਆ ਆ, 5,500 ਪੁਆਇੰਟ ਸੀਗਾ, ਮੈਂ ਇੱਕ ਫਿਲਮ ਦੇਖ ਆਇਆ 1,250 ਪੁਆਇੰਟ ਦੀ, ਅਤੇ ਉਸ ਤੋਂ ਬਾਅਦ ਜਿਹੜੇ ਪੁਆਇੰਟ ਰਹਿ ਗਏ ਉਹ ਦੁਬਾਰਾ ਇਹ 'ਚ ਐਡ ਹੋ ਗਏ, ਹੁਣ ਇਹਦੇ ਵਿੱਚ 5,300 ਪੁਆਇੰਟ ਹੈਗਾ ਮੇਰੇ ਕੋਲ। ਕਿੱਦਾਂ ਹੋਇਆ ਇਹਦੇ ਵਿੱਚ ਐਡ, ਇਹ ਮੈਂ ਦਿਮਾਗ ਥੋੜ੍ਹਾ ਵਰਤਿਆ।
ਮੇਰੇ ਨਾਲ ਦਾ ਮੁੰਡਾ ਇੱਕ ਇੱਥੇ ਨਵਾਂ ਆਇਆ ਸੀਗਾ, ਉਹਨੂੰ ਸ਼ੋਪਿੰਗ ਕਰਨੀ ਸੀਗੀ, ਸਾਈਕਲ ਚਾਹੀਦਾ ਸੀਗਾ, ਉਹਨੂੰ ਹੋਰ ਇੱਕ ਦੋ ਚੀਜ਼ਾਂ ਚਾਹੀਦੀਆਂ ਸੀਗੀਆਂ, ਅਤੇ ਗਰੋਸਰੀ ਵਗੈਰਾ ਜਦ ਕਰਨ ਜਾਂਦੇ ਸੀਗੇ ਉਹਦੇ ਕੋਲ ਉਦੋਂ ਕਾਰਡ ਵਗੈਰਾ ਕੁਛ ਨਹੀਂ ਸੀਗਾ, ਉਹਦੇ ਕੋਲ ਸਿਰਫ ਉਦੋਂ ਸੀਗਾ ਕੈਸ਼, ਉਹਦੇ ਕੁਛ ਉਹਦੇ ਕੋਲ ਨਾ ਹੋਣ ਕਰਕੇ ਸਾਰੇ ਪੈਸੇ ਮੈਂ ਖਰਚੇ, ਅਤੇ ਮੈਂ ਖਰਚੇ ਕਿਤੋਂ, ਡੈਬਿਟ ਕ੍ਰੈਡਿਟ ਕਾਰਡ ਦੇ ਵਿੱਚੋਂ, ਕ੍ਰੈਡਿਟ ਕਾਰਡ ਦੇ ਵਿੱਚੋਂ ਕੱਢੇ, ਮੈਨੂੰ ਪੁਆਇੰਟ ਇਹ 'ਚ ਮਿਲ ਗਏ, ਇਹ 'ਚ ਪੁਆਇੰਟ ਮਿਲੇ, ਮੇਰੇ ਜੇਬ 'ਚ ਜਮ੍ਹਾਂ ਹੋਈ ਗਏ, ਮੈਨੂੰ ਵੀ ਨਹੀਂ ਉਦੋਂ ਪਤਾ ਸੀ, ਜਦ ਮੈਨੂੰ ਬਾਅਦ 'ਚ ਪਤਾ ਲੱਗਾ ਮੈਂ ਕਿਹਾ ਮੈਨੂੰ ਤਾਂ ਤੇਰੀ ਸ਼ੋਪਿੰਗ ਕਰਾਉਣ 'ਚ ਫਾਇਦਾ ਹੋ ਗਿਆ, ਹੁਣ ਉਹ ਜਿੱਥੇ ਵੀ ਜਾਂਦਾ ਮੁੰਡਾ ਮੈਂ ਉਹਨੂੰ ਕਹਿੰਦਾ ਚੱਲ ਤੂੰ ਇੱਦਾਂ ਕਰ, ਤੇਰਾ ਬਿੱਲ ਮੈਂ ਪੇ ਕਰਦਾ, ਤੂੰ ਮੈਨੂੰ ਪੈਸੇ ਬਾਅਦ 'ਚ ਦੇ ਦੀ, ਹਾਲੇ ਵੀ ਮੈਂ ਇੱਦਾਂ ਹੀ ਕਰਦਾ ਕਿਉਂਕਿ ਉਹ ਆਪਣਾ ਵਾਲਿਟ ਵਗੈਰਾ ਨਾਲ ਰੱਖਦਾ ਨਹੀਂ ਹੈਗਾ, ਅਤੇ ਮੇਰੇ ਕੋਲ ਆਈਫੋਨ ਹੈਗਾ, ਆਈਫੋਨ ਦੇ ਵਿੱਚ ਵਾਲਿਟ ਹੈਗਾ ਆ, ਜਿਹਨੂੰ ਪਤਾ ਹੋਵੇ, ਇੰਡੀਆ ਦੇ ਵਿੱਚ ਕਿਸੇ ਨੂੰ ਨਹੀਂ ਪਤਾ ਹੋਣਾ ਪਰ ਕੈਨੇਡਾ ਦੇ ਵਿੱਚ ਵਾਲਿਟ ਜਿਹੜਾ ਹੈਗਾ ਆਈਫੋਨ ਦਾ ਬਹੁਤ ਜ਼ਿਆਦਾ ਵਧੀਆ ਆ, ਉਹ ਇੱਦਾਂ ਆ ਕਿ ਵਾਲਿਟ ਐਪਲੀਕੇਸ਼ਨ ਆਈਫੋਨ ਨੇ ਆਪਣੇ ਵੱਲੋਂ ਦਿੱਤੀ ਹੋਈ ਆ, ਉਹਦੇ ਵਿੱਚ ਤੁਸੀਂ ਇਹ ਸਾਰੇ ਕ੍ਰੈਡਿਟ ਕਾਰਡ ਵਗੈਰਾ ਆਪਣੇ ਪਾ ਲਓ ਅਤੇ ਇਹਨਾਂ ਨੂੰ ਭੁੱਲ ਜਾਓ, ਜਿੱਥੇ ਵੀ ਜਾਣਾ ਆਪਣੇ ਆਈਫੋਨ ਨੂੰ ਟੈਪ ਕਰੋ, ਪੈਸੇ ਨਿਕਲ ਜਾਂਦੇ ਆ, ਜੇ ਐਪਲ ਵਾਚ ਪਾਈ ਆ ਤਾਂ ਐਪਲ ਵਾਚ ਇੱਦਾਂ ਟੈਪ ਕਰੋ, ਪੈਸੇ ਨਿਕਲ ਜਾਂਦੇ ਆ। ਚਲੋ ਬੈਕ ਟੂ ਦਾ ਪੁਆਇੰਟ ਹੈ, ਅਤੇ ਜਿਵੇਂ ਉਹਦੇ ਕੋਲ ਪੈਸੇ ਨਹੀਂ ਸੀਗੇ, ਜਿੱਥੇ ਵੀ ਉਹ ਜਾਂਦਾ ਸੀਗਾ ਉਹਦੇ ਪੈਸੇ ਮੈਂ ਦਿੰਦਾ ਸੀਗਾ, ਅਤੇ ਮੇਰੇ ਕੋਲ ਨਾਲ ਹੀ ਇਹਦੇ ਵਿੱਚ ਪੁਆਇੰਟ ਆ ਜਾਂਦੇ ਸੀ, ਅਤੇ ਮੈਨੂੰ ਫਾਇਦਾ ਹੋ ਜਾਂਦਾ ਸੀਗਾ। ਹੁਣ ਵੀ ਜੇ ਜਾਂਦਾ ਆ ਉਹ ਕਿਤੇ ਵੀ, ਮੈਂ ਉਹਦੇ ਪੈਸੇ ਦਿੰਦਾ ਆ, ਅਤੇ ਜਿਹੜੇ ਵੀ ਉਹਦੇ ਪੈਸੇ ਹੁੰਦੇ ਦੇਣ ਵਾਲੇ, ਹਰ ਇੱਕ ਮਹੀਨੇ ਦੀ ਮਹੀਨੇ ਮਹੀਨੇ ਦੇ ਐਂਡ ਦੇ ਵਿੱਚ ਮੈਂ ਉਹ ਤੋਂ ਪੈਸੇ ਲੈ ਲੈਂਦਾ ਹੁੰਦਾ ਆ, ਤਾਂ ਕਰਕੇ ਮੇਰੇ ਇਹਦੇ ਵਿੱਚ ਸੀਨ ਕਾਰਡ ਦੇ ਵਿੱਚ ਵੀ ਪੁਆਇੰਟ ਬਣ ਜਾਂਦੇ ਆ, ਮੇਰਾ ਕ੍ਰੈਡਿਟ ਸਕੋਰ ਵੀ ਵਧੀਆ ਬਣ ਜਾਂਦਾ ਆ, ਅਤੇ ਮੈਂ ਆਪਣੇ ਡੈਬਿਟ ਕਾਰਡ ਦੇ ਵਿੱਚੋਂ ਕ੍ਰੈਡਿਟ ਕਾਰਡ ਨੂੰ ਪੈਸੇ ਵੀ ਵਾਪਸ ਮੋੜ ਦਿੰਦਾ ਹਾਂ, ਅਤੇ ਆਟੋਮੈਟਿਕਲੀ ਮੇਰੇ ਪੁਆਇੰਟ ਵੀ ਸਾਰੇ ਵਧੀਆ ਬਣ ਜਾਂਦੇ ਆ। ਸੋ ਇਹ ਸੀਗੀਆਂ ਚੀਜ਼ਾਂ ਜਿਹੜੀਆਂ ਇੰਪੋਰਟੈਂਟ ਮੇਨ ਚਾਰ ਕਾਰਡਾਂ ਦੀਆਂ, ਹੋਰ ਇਹਦੇ ਵਿੱਚ ਤੁਹਾਨੂੰ ਦੱਸਣਾ ਜ਼ਰੂਰੀ ਇਹ ਆ ਕਿ ਜਿਹੜਾ ਵੀ ਤੁਹਾਡਾ ਕਾਰਡ ਹੈਗਾ ਆ ਇਹਨੂੰ ਸੰਭਾਲ ਕੇ ਰੱਖਿਆ ਕਰੋ, ਕਿਉਂ, ਕਿਉਂਕਿ ਇਹ ਇੰਡੀਆ ਨਹੀਂ ਹੈਗਾ, ਵਿੱਚ ਪਾਓ ਕਾਰਡ ਅਤੇ ਪਿੰਨ ਭਰੋ, ਪੈਸੇ ਨਿਕਲ ਗਏ, ਨਹੀਂ ਇੱਥੇ ਆਹ ਮਸ਼ੀਨ ਪਈ ਆ, ਫੋਰ ਐਗਜ਼ਾਮਪਲ ਆਹ ਕਾਰਡ ਆ, ਮਸ਼ੀਨ ਦੇ ਉੱਤੇ ਇੱਦਾਂ ਕਾਰਡ ਰੱਖੋ, ਚੱਕ ਲਓ ਅਤੇ ਪੈਸੇ ਤੁਹਾਡੇ ਨਿਕਲ ਜਾਂਦੇ ਆ। ਸੋ ਜੇਕਰ ਇਹ ਚੋਰੀ ਵੀ ਹੋ ਜਾਂਦਾ, ਤੁਹਾਡਾ ਮਿਸਪਲੇਸ ਵੀ ਹੋ ਜਾਂਦਾ ਆ, ਜਿਹੜਾ ਵੀ ਕਲੈਵਰ ਮਾਈਂਡ ਹੋਣਾ ਪਰਸਨ ਉਹਨੇ ਕੀ ਕਰਨਾ, ਮੂੰਹ ਮੱਲ ਭੇਟ ਕੇ ਸ਼ੋਪਿੰਗ ਸ਼ੁਪਿੰਗ ਕਰਕੇ ਟੈਪ ਕਰਨਾ ਆ, ਤੁਹਾਡੇ ਪੈਸੇ ਨਿਕਲ ਜਾਣੇ, ਉਹਨੇ ਚੱਲ ਜਾਣਾ ਸਮਾਨ ਉਹਦਾ, ਠੀਕ ਹੈ, ਫਿਰ ਉਸ ਤੋਂ ਬਾਅਦ ਤੁਸੀਂ ਕੁਛ ਨਹੀਂ ਕਰ ਸਕਦੇ। ਅਤੇ ਜੇ ਹੁਣ ਗੁੰਮ ਜਾਂਦਾ ਆ ਤਾਂ ਤੁਸੀਂ ਸਿੱਧਾ ਕਸਟਮਰ ਕੇਅਰ ਦਾ ਨੰਬਰ ਐਟ ਦਾ ਬੈਕ ਲਿਖਿਆ ਹੋਣਾ ਹੈ, ਤੁਸੀਂ ਉਹਨਾਂ ਨੂੰ ਕਾਲ ਕਰੋ, ਜਦ ਮਰਜ਼ੀ ਗੱਲ ਕਰ ਲਓ। ਹੁਣ ਜਿਵੇਂ ਮੈਂ ਤੁਹਾਡੇ ਸਾਹਮਣੇ ਇੱਦਾਂ ਕ੍ਰੈਡਿਟ ਕਾਰਡ ਦਿਖਾਉਣਾ ਪਿਆ ਹਾਂ, ਸੋ ਆਪਣੇ ਜਿਹੜੇ ਇਹ ਨੰਬਰਸ ਵਗੈਰਾ ਹੁੰਦੇ ਹੈਗੇ ਆ ਪਿੱਛੇ, ਆ ਨੰਬਰ ਹੈਗਾ ਆ, ਇਹ ਧਿਆਨ ਨਾਲ ਰੱਖਿਆ ਕਰੋ। ਤੁਸੀਂ ਕਈਆਂ ਨੇ ਤਾਂ ਨੋਟਿਸ ਕਰ ਹੀ ਲਿਆ ਹੋਣਾ, ਜ਼ੂਮ ਕਰ ਕਰਕੇ ਦੇਖਦੇ ਹੋਣੇ ਆ, ਪਰ ਮੈਂ ਇੱਦਾਂ ਵੀਡੀਓ ਦਿਖਾਉਂਦਾ ਹਾਂ, ਇੱਦਾਂ ਦਿਖਾਏ ਸੀਗੇ ਜਿੰਨੇ ਵੀ ਤੁਹਾਨੂੰ ਕਾਰਡ ਦਿਖਾਏ ਸੀਗੇ। ਮੈਂ ਵੀ ਤੇਜ਼ ਹੈਗਾ ਹਾਂ, ਇੰਨਾ ਤੇਜ਼ ਨਹੀਂ ਹੈਗਾ ਤੁਹਾਡੇ ਜਿੰਨਾ, ਪਰ ਚੀਜ਼ਾਂ ਨੂੰ ਆਪਣਿਆਂ ਨੂੰ ਸੇਫ ਰੱਖਿਆ ਕਰੋ, ਤਾਂ ਕਿ ਕੋਈ ਹੋਰ ਬੰਦਾ ਕਲੈਵਰ ਆ ਕੇ ਤੁਹਾਡੇ ਚੀਜ਼ਾਂ ਨੂੰ ਫੜ ਨਾ ਲਵੇ ਜਾਂ ਚੋਰੀ ਨਾ ਕਰ ਲਵੇ। ਹੁਣ ਇਸ ਤੋਂ ਇਲਾਵਾ ਹੁਣ ਮੈਂ ਅੱਜ ਦੀ ਤਰੀਕ ਦੇ ਵਿੱਚ ਕੀ ਕਰਦਾ ਹੁੰਦਾ ਹਾਂ, ਜਿਹੜਾ ਮੇਰਾ ਇਹ ਹੈਗਾ ਆ ਡੈਬਿਟ ਕਾਰਡ, ਇਹ ਮੈਂ ਆਪਣੇ ਕੋਲ ਰੱਖਦਾ ਹੁੰਦਾ ਹਾਂ ਫੋਨ ਦੀ ਬੈਕ ਕਵਰ ਦੇ ਵਿੱਚ, ਅਤੇ ਜਿਹੜੇ ਬਾਕੀ ਕਵਰ ਹੁੰਦੇ ਆ, ਅਤੇ ਆਹ ਸੱਚ, ਅਤੇ ਜਿਹੜੇ ਬਾਕੀ ਇਹ ਦੋ ਕਵਰ ਹੁੰਦੇ ਆ, ਇਹ ਮੈਂ ਸਿੱਧਾ ਘਰ ਰੱਖ ਜਾਂਦਾ ਹਾਂ ਕਿਉਂਕਿ ਮੈਨੂੰ ਇਹਨਾਂ ਦੀ ਲੋੜ ਨਹੀਂ ਹੁੰਦੀ। ਵੈਸੇ ਤਾਂ ਮੈਨੂੰ ਇਹਨਾਂ ਦੀ ਵੀ ਨਹੀਂ ਲੋੜ ਹੁੰਦੀ ਕਿਉਂਕਿ ਮੇਰੇ ਸਾਰੇ ਐਪਲ ਵਾਲਿਟ ਦੇ ਵਿੱਚ ਪਏ ਹੁੰਦੇ ਆ, ਪਰ ਜੇ ਮੈਨੂੰ ਬਾਈ ਚਾਂਸ ਬੈਂਕ ਜਾਣਾ ਪੈ ਜਾਵੇ, ਕੋਈ ਪ੍ਰੋਬਲਮ ਆ ਜਾਵੇ, ਸਿੱਧਾ ਮੈਂ ਪਿੱਛੇ ਕਸਟਮਰ ਕੇਅਰ ਨੂੰ ਕਾਲ ਤਾਂ ਕਰ ਸਕਦਾ, ਮੈਂ ਸਿੱਧਾ ਆਪਣੇ ਬੈਂਕ ਜਾ ਕੇ ਆਪਣਾ ਮੇਨ ਕਾਰਡ ਦਿਖਾ ਕੇ ਉਹਨਾਂ ਨੂੰ ਗੱਲ ਤਾਂ ਕਰ ਸਕਦਾ ਹਾਂ। ਸੋ ਤਾਂ ਕਰਕੇ ਮੈਨੂੰ ਇਹ ਪਿੱਛੇ ਰੱਖਣਾ ਪੈਂਦਾ, ਇਹ ਇੰਡੀਆ ਦਾ ਕਾਰਡ ਹੈਗਾ ਆ, ਜੇ ਮੇਰਾ ਇੱਥੇ ਕੈਨੇਡਾ ਦੇ ਵਿੱਚ ਆ ਕੇ ਪੈਸੇ ਨਾ ਖਰਚਣ ਦਾ ਜੀ ਕਰੇ, ਫਿਰ ਮੈਂ ਇੰਡੀਆ ਦੇ ਟੈਪ ਕਰਦਾ ਹਾਂ, ਤਾਂ ਫਿਰ ਮੇਰਾ ਅਕਾਊਂਟ ਦੇ ਵਿੱਚੋਂ ਇੰਡੀਆ 'ਚੋਂ ਪੈਸੇ ਕੱਟ ਹੋ ਜਾਂਦੇ ਆ। ਅਤੇ ਕੁਛ ਆ ਮੇਨ ਗੱਲਾਂ ਸੀਗੀਆਂ, ਜਿੱਦਾਂ ਕਿ ਮੈਂ ਤੁਹਾਨੂੰ ਐਪਲ ਪੇ ਦਾ ਦੱਸਦਾ ਪਿਆ ਹਾਂ, ਇੱਦਾਂ ਹੀ ਸੈਮਸੰਗ ਦੇ ਵਿੱਚ ਸੈਮਸੰਗ ਪੇ ਵੀ ਹੈਗਾ, ਮੈਂ ਸੈਮਸੰਗ ਇੰਨਾ ਫੋਨ ਯੂਜ਼ ਨਹੀਂ ਕੀਤਾ ਤਾਂ ਕਰਕੇ ਮੈਨੂੰ ਪਤਾ ਨਹੀਂ, ਪਰ ਜਿਹੜੀਆਂ ਵੀ ਐਪਲ ਦੀਆਂ ਐਪਲੀਕੇਸ਼ਨਸ ਹੈਗੀਆਂ ਆ ਉਹ ਇੱਥੇ ਕੈਨੇਡਾ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਵਧੀਆ ਚੱਲਦੀਆਂ, ਤਾਂ ਕਰਕੇ ਆਪਾਂ ਨੂੰ ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ। ਹੁਣ ਇੱਥੇ ਜੇ ਬੰਦੇ ਨੇ ਐਪਲ ਵਾਚ ਵੀ ਲੈਣੀ ਹੈਗੀ ਆ, ਉਹ ਵੀ ਬਹੁਤ ਜ਼ਿਆਦਾ ਵਧੀਆ, ਬਹੁਤ ਫਾਇਦੇ ਵਾਲੀ ਚੀਜ਼ ਆ। ਜੇ ਹੁਣ ਆਪਣਾ ਫੋਨ ਵਗੈਰਾ ਗੁੰਮ ਜਾਂਦਾ ਤਾਂ ਐਪਲ ਵਾਚ ਸਾਨੂੰ GPRS ਵਾਲੀ ਲੱਭ ਵੀ ਦਿੰਦੀ ਆ ਫੋਨ ਆਪਣਾ ਕਿੱਥੇ ਪਿਆ ਆ, ਅਤੇ ਉਸ ਤੋਂ ਬਾਅਦ ਦੇ ਵਿੱਚ ਜੇਕਰ ਆਪਣੇ ਕੋਲ ਕਾਰਡ ਨਹੀਂ ਹੈਗੇ, ਫੋਨ ਨਹੀਂ ਹੈਗਾ, ਤਾਂ ਆਪਾਂ ਫੋਨ ਦੇ ਥਰੂ ਆਪਾਂ ਪੇਮੈਂਟ ਕਰ ਸਕਦੇ ਹਾਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ। ਅਤੇ ਮਾਈਟ ਵੀ ਸੈਮਸੰਗ ਦੇ ਵਿੱਚ ਇੱਦਾਂ ਹੁੰਦਾ ਹੋਊਗਾ ਕਿ ਨਹੀਂ ਹੁੰਦਾ ਹੋਇਆ, ਨਹੀਂ ਹੁੰਦਾ ਹੋਊ, ਤੁਸੀਂ ਮੈਨੂੰ ਸਾਰੇ ਕਮੈਂਟ ਕਰਕੇ ਦੱਸਿਓ ਕਿਹਨੂੰ ਐਪਲ ਦੀ ਘੜੀ ਜ਼ਿਆਦਾ ਵਧੀਆ ਲੱਗਦੀ ਹੈ, ਕਿਹੜੀ ਕਿਹਨੂੰ ਸੈਮਸੰਗ ਦੀ ਐਪ ਘੜੀ ਵਧੀਆ ਲੱਗਦੀ, ਕੌਣ ਕੀ ਯੂਜ਼ ਕਰਦਾ, ਕਿਉਂਕਿ ਮੈਂ ਪਰਸਨਲੀ ਜੇ ਆਪਣੀ ਗੱਲ ਕਰਾਂ
ਫੋਨ ਮੈਂ ਸਾਰਾ ਐਪਲ ਦਾ ਵਰਤਦਾ ਹਾਂ, ਸੈਵਨ ਆਈਫੋਨ 7 ਦੇ ਉੱਤੇ ਮੈਂ ਵੀਡੀਓ ਬਣਾਉਂਦਾ ਹੈਗਾ ਹਾਂ, ਅਤੇ ਪੁਰਾਣੇ ਜਿਹੜੇ ਮੇਰੇ ਕੋਲ ਫੋਨ ਹੈਗੇ ਸੀਗੇ ਸਾਰੇ ਐਪਲ ਦੇ ਸੀਗੇ, ਅਤੇ ਘੜੀ ਮੇਰੇ ਕੋਲ ਹਲੇ ਲੈਣ ਦਾ ਵਿਚਾਰ ਹੈਗਾ, ਪਰ ਮੇਰਾ ਹਲੇ ਪੈਸੇ ਖਰਚਣ ਦਾ ਨਹੀਂ ਜੀ ਕਰਦਾ ਹੈਗਾ, ਲੈਪਟਾਪ ਵੀ ਲਵੋਂਗੇ, ਪਰ ਤੁਸੀਂ ਮੈਨੂੰ ਸਾਰੇ ਜਣੇ ਦੱਸਿਓ ਕੀ ਯੂਜ਼ ਕਰਦੇ ਆ, ਕਿਹਦੇ ਜ਼ਿਆਦਾ ਫਾਇਦੇ ਆ, ਐਪਲ ਤੁਹਾਨੂੰ ਜ਼ਿਆਦਾ ਪਸੰਦ ਆ ਜਾਂ ਸੈਮਸੰਗ ਦੇ, ਐਪਲ ਦੇ ਵਿੱਚ ਜ਼ਿਆਦਾ ਫੀਚਰ ਹੈਗੇ ਕਿ ਸੈਮਸੰਗ ਦੇ ਵਿੱਚ। ਬਾਕੀ ਪਿਛਲੇ ਕਮੈਂਟ ਤੁਹਾਡੇ ਜਿਹੜੇ ਹੈਗੇ ਸਾਰੇ ਮੈਨੂੰ ਪੜ੍ਹ ਕੇ ਬੜੇ ਵਧੀਆ ਲੱਗੇ, ਜਿਹਦੇ ਵਿੱਚ ਲਿਖਿਆ ਹੋਇਆ ਸੀ ਭਾਅ ਜੀ ਤੁਸੀਂ ਲੰਬੀਆਂ ਵੀਡੀਓ ਬਣਾਇਆ ਕਰੋ। ਚਲੋ ਬਾਕੀ ਮੇਰੇ ਹਿਸਾਬ ਦੇ ਨਾਲ ਇਹ ਕੁਛ ਮੇਨ ਇੰਪੋਰਟੈਂਟ ਗੱਲਾਂ ਜਿਹੜੀਆਂ ਤੁਹਾਨੂੰ ਮੈਂ ਦੱਸਣੀਆਂ ਸੀਗੀਆਂ, ਇਹ ਉਹ ਆ ਸਕੋਸ਼ੀਆ ਬੈਂਕ ਦੀ ਐਪਲੀਕੇਸ਼ਨ, ਇਟਸ ਰੀਅਲੀ ਈਜ਼ੀ ਟੂ ਯੂਜ਼। ਸਿੱਧਾ ਆਪਣੇ ਪੈਸੇ ਜੇ ਤੁਸੀਂ ਡੈਬਿਟ ਕਾਰਡ ਦੇ ਕ੍ਰੈਡਿਟ ਕਾਰਡ ਦੇ ਵਿੱਚੋਂ ਪੈਸੇ ਲੈਂਦੇ ਆ ਤਾਂ ਤੁਸੀਂ ਉਹਨਾਂ ਨੂੰ ਵਾਪਸ ਮੋੜ ਦਿਓ ਹਫ਼ਤੇ ਦੇ ਵਿੱਚ, 7 ਦਿਨਾਂ ਦੇ ਵਿੱਚ, 2 ਦਿਨਾਂ ਦੇ ਵਿੱਚ ਬੇਸ਼ੱਕ ਦੀ ਨਾਲ ਹੀ ਪੈਸੇ ਵਾਪਸ ਮੋੜ ਦਿਓ। ਅਤੇ ਜੇ ਤੁਸੀਂ ਪੈਸੇ ਉਹਨਾਂ ਤੋਂ ਬਾਅਦ ਦੇ ਵਿੱਚ ਲੈਣੇ ਹੈਗੇ, ਜੇ ਪੈਸੇ ਨਹੀਂ ਲੈਣੇ, ਜੇ ਤੁਸੀਂ ਆਪਣਾ ਜੇ ਤੁਸੀਂ ਹੁਣ ਸਮਝ ਲਓ ਫੋਰ ਐਗਜ਼ਾਮਪਲ ਤੁਸੀਂ ਬੈਂਕ ਤੋਂ ਨਹੀਂ ਪੈਸੇ ਲੈਣੇ, ਹੁਣ ਕਈਆਂ ਦੇ ਮਨ ਦੇ ਵਿੱਚ ਇਹ ਵੀ ਕੁਐਸਚਨ ਹੋਣਾ ਆ, ਜੇ ਕਿਸੇ ਨੇ ਬੈਂਕ ਦੇ ਵਿੱਚੋਂ ਨਹੀਂ ਪੈਸੇ ਲੈਣੇ ਹੈਗੇ, ਅਗਲਾ ਕਹਿੰਦਾ ਵੀ ਮੈਂ ਬੈਂਕ ਤੋਂ ਕਿਉਂ ਲੋਨ ਲਵਾਂ, ਮੈਂ ਬੈਂਕ ਤੋਂ ਲੋਨ ਨਹੀਂ ਸੋਰੀ ਮੈਂ ਬੈਂਕ ਤੋਂ ਪੈਸੇ ਕਿਉਂ ਲਵਾਂ, ਹੈ ਨਾ, ਮੇਰੇ ਕੋਲ ਜਦੋਂ ਡੈਬਿਟ ਕਾਰਡ ਹੈਗਾ ਮੈਂ ਆਪਣਾ ਡੈਬਿਟ ਕਾਰਡ ਯੂਜ਼ ਕਰਦਾ, ਮੈਂ ਕ੍ਰੈਡਿਟ ਕਾਰਡ ਨਹੀਂ ਯੂਜ਼ ਕਰਨਾ। ਪਰ ਇਹ ਗਲਤੀ ਉਹ ਕਰ ਰਿਹਾ ਆ, ਕਿਉਂ? ਕਿਉਂਕਿ ਜੇ ਉਹਦੇ ਕੋਲ ਕ੍ਰੈਡਿਟ ਕਾਰਡ ਹੈਗਾ ਆ ਅਤੇ ਉਹ ਜੇ ਉਹਨੂੰ ਨਾ ਯੂਜ਼ ਕਰੇ ਤਾਂ ਉਹ ਬੰਦਾ ਆਪਣੇ ਪੁਆਇੰਟਸ ਆਪ ਘਟਾਉਂਦਾ ਆ, ਕਿਉਂਕਿ ਇਹ ਮੇਰੀ ਇੱਕ ਨਾ ਇੱਥੇ ਮੈਨੇਜਰ ਹੈਗੀ ਆ ਬੜੀ ਚੰਗੀ ਸਕੋਸ਼ੀਆ ਬੈਂਕ ਦੀ, ਮੇਰੀ ਉਹਦੇ ਨਾਲ ਇੱਕ ਵਾਰ ਵਧੀਆ ਹੈਲੋ ਹਾਏ ਹੋਈ ਸੀਗੀ, ਅਤੇ ਉਹਨੇ ਵੀ ਇਹੀ ਕੀਤਾ ਸੀ, ਕਹਿੰਦੀ ਮੈਂ ਉਹਨੇ ਆਪਣੀ ਇਗਜ਼ਾਮਪਲ ਦਿੱਤੀ ਸੀ, ਕਹਿੰਦੀ ਮੈਂ ਖੁਦ ਆਪਣੇ ਕ੍ਰੈਡਿਟ ਕਾਰਡ ਜਿਹੜੇ ਸੀਗੇ ਉਹ ਬੰਦ ਕਰ ਦਿੱਤੇ ਸੀ, ਪਰ ਜਦ ਮੈਂ ਬਾਅਦ 'ਚ ਜਦ ਕੁਛ ਲੈਣਾ ਸੀਗਾ ਤਾਂ ਮੈਂ ਜਦ ਦੇਖਿਆ ਮੇਰੇ ਕੋਲ ਤਾਂ ਪੁਆਇੰਟਸ ਹੀ ਨਹੀਂ ਸੀਗੇ ਇਨਫ ਮੈਂ ਕੁਛ ਲੈ ਸਕਾਂ, ਤਾਂ ਕਰਕੇ ਬੈਂਕ ਤੋਂ ਜਦ ਤੁਸੀਂ ਕੋਈ ਵੀ ਕ੍ਰੈਡਿਟ ਕਾਰਡ ਵਗੈਰਾ ਲੈਣਾ ਹੈਗਾ ਆ ਤਾਂ ਕਰਕੇ ਬੈਂਕ ਤੋਂ ਜਦ ਕ੍ਰੈਡਿਟ ਕਾਰਡ ਵਗੈਰਾ ਲੈਣਾ ਉਹਨੂੰ ਸੰਭਾਲ ਕੇ ਯੂਜ਼ ਕਰੇ। ਅਤੇ ਸਕੋਸ਼ੀਆ ਬੈਂਕ ਵਗੈਰਾ ਹੋਰ ਤੁਹਾਨੂੰ ਆਫਰਸ ਵਗੈਰਾ ਵੀ ਦਿੰਦੀਆਂ ਰਹਿੰਦੀਆਂ ਨੇ, ਜਿਹੜੀ ਕਿ ਰੀਸੈਂਟ ਆਫਰ ਸੀਗੀ ਕਿ ਬੈਂਕ ਦੇ ਵਿੱਚ ਅਕਾਊਂਟ ਖੁਲਾਓ, ਸਕੋਸ਼ੀਆ ਬੈਂਕ ਨਹੀਂ ਸੀਗੀ, RBC ਸੀਗੀ, ਉਹ ਕਹਿੰਦੇ ਵੀ ਤੁਸੀਂ ਆਪਣੇ ਬੈਂਕ ਦੇ ਵਿੱਚ ਅਕਾਊਂਟ ਖੁਲਾਓ ਅਤੇ ਤੁਹਾਨੂੰ ਅਸੀਂ ਐਪਲ ਦਾ ਟੈਬ ਫ੍ਰੀ ਦੇਵਾਂਗੇ ਸਿਰਫ ਅਕਾਊਂਟ ਖੁਲਾਉਣ 'ਤੇ। ਇਹ ਜਿਹੜੀ ਆਫਰ ਸੀਗੀ ਚੱਲਦੀ ਪਈ ਹੈਗੀ ਹਲੇ ਵੀ, ਅਤੇ ਪਹਿਲਾਂ ਵੀ ਚੱਲਦੀ ਸੀ, ਇਸ ਤੋਂ ਪਹਿਲੀ ਜਿਹੜੀ ਆਫਰ ਸੀਗੀ ਉਹ ਸੀ ਐਪਲ ਵਾਚ ਸੀਰੀਜ਼ 3 ਦੀ ਜਦੋਂ ਨਵੀਂ ਨਵੀਂ ਆਈ ਸੀਗੀ, ਬੈਂਕ ਦੇ ਵਿੱਚ ਅਕਾਊਂਟ ਖੁਲਾਓ ਅਤੇ ਉਹਨਾਂ ਨੂੰ ਸੀਰੀਜ਼ 3 ਫ੍ਰੀ ਦੇ ਵਿੱਚ ਮਿਲ ਜਾਂਦੀ ਸੀ। ਪਰ ਇਹ ਗੱਲ ਸੁਣ ਕੇ ਹੁਣ ਤੁਸੀਂ ਬਹੁਤ ਨਿਰਾਸ਼ ਹੋਣਾ, ਕਿਉਂਕਿ ਜਿਹੜੀ ਇਹ ਆਫਰ ਸੀਗੀ ਇਹ ਪਹਿਲਾਂ ਸੀਗੀ ਸਟੂਡੈਂਟਸ ਲਈ, ਹਰ ਇੱਕ ਇਹ ਲਈ, ਜੇ ਕਿਸੇ ਨੇ ਜਿਹੜੇ ਕਿਸੇ ਨੇ ਬੰਦੇ ਨੇ ਸਕੋਸ਼ੀਆ ਬੈਂਕ ਉਹ ਸੋਰੀ RBC 'ਚ ਨਹੀਂ ਅਕਾਊਂਟ ਖੁਲਾਇਆ। ਪਰ ਹੁਣ ਉਹ ਕੀ ਕਹਿੰਦੇ ਆ ਵੀ ਜਿਹੜਾ ਇੰਟਰਨੈਸ਼ਨਲ ਸਟੂਡੈਂਟ ਹੈਗਾ ਆ ਉਹ ਸਾਡੀ ਬੈਂਕ 'ਚ ਅਕਾਊਂਟ ਖੁਲਾਵੇ ਨਾ ਖੁਲਾਵੇ, ਅਸੀਂ ਉਹਨੂੰ ਨਹੀਂ ਇੰਟਰਟੇਨ ਕਰਨਾ, ਨਹੀਂ ਆਈਪੈਡ ਦੇਣਾ ਫ੍ਰੀ। ਪਰ ਜਿਹੜਾ ਕੋਈ ਬੰਦਾ ਵਰਕ ਪਰਮਿਟ 'ਤੇ ਹੈਗਾ ਆ, ਮਤਲਬ ਜਿਹੜਾ PR ਹੋ ਗਿਆ ਆ, ਹੈ ਨਾ, ਉਹ ਜੇ ਅਕਾਊਂਟ ਖੁਲਾਵੇ ਤਾਂ ਉਹਨੂੰ ਆਈਪੈਡ ਵਗੈਰਾ ਫ੍ਰੀ ਮਿਲਦਾ ਰਹਿੰਦਾ ਆ, RBC ਵਗੈਰਾ ਬੈਨਰ ਵਗੈਰਾ ਲੱਗੇ ਹੁੰਦੇ, ਐਡਵਰਟੀਜ਼ਮੈਂਟ ਆਉਂਦੀਆਂ ਰਹਿੰਦੀਆਂ ਆ। ਪਰ ਮੈਂ ਪਰਸਨਲੀ ਜਦ ਮੈਂ ਬੈਂਕ ਵਾਲਿਆਂ ਕੋਲ ਜਾਂਦਾ ਸੀਗਾ ਉਹਨਾਂ ਨੇ ਸਾਫ਼ ਹੀ ਮਨਾ ਕਰ ਦਿੱਤਾ ਵੀ ਨਹੀਂ ਯਾਰ ਇੰਟਰਨੈਸ਼ਨਲ ਸਟੂਡੈਂਟਸ ਨੂੰ ਅਸੀਂ ਨਹੀਂ ਦੇਣਾ। ਪਰ ਪਹਿਲਾਂ ਜੇ ਗੱਲ ਕਰਾਂ ਮੇਰੇ ਖੁਦ ਦੇ ਬ੍ਰਦਰ ਨੂੰ ਆਈਪੈਡ ਫ੍ਰੀ ਦੇ ਵਿੱਚ ਮਿਲਿਆ ਹੋਇਆ ਆ ਜਿਹੜਾ ਕਿ ਉਹ ਇਸਤੇਮਾਲ ਕਰਦਾ ਆ ਅਤੇ ਵਧੀਆ ਖੁਸ਼ ਆ, ਪਰ ਉਹ ਚੰਗੇ ਟਾਈਮ 'ਤੇ ਆਈਪੈਡ ਲੈ ਗਿਆ, ਪਰ ਹੁਣ ਤਾਂ ਨਹੀਂ ਉਹ ਦਿੰਦੇ। ਪਰ ਕੀ ਪਤਾ ਅੱਗੇ ਕੁਛ ਆਉਣ ਦੇ ਟਾਈਮ ਦੇ ਵਿੱਚ ਵਧੀਆ ਕੋਈ ਆਫਰ ਸਾਡੇ ਲਈ ਵੀ ਹੋਵੇ। ਅਤੇ ਕੁਛ ਜੀ ਇਹ ਗੱਲਾਂ ਸੀਗੀਆਂ ਜਿਹੜੀਆਂ ਕਿ ਤੁਹਾਡਾ ਸਾਂਝੀਆਂ ਕਰਨੀਆਂ ਸੀਗੀਆਂ। ਅਗਲੀ ਵੀਡੀਓ ਜਿਹੜੀ ਆਊਗੀ ਜਲਦੀ ਆਊਗੀ, ਅਤੇ ਇਹ ਤੁਸੀਂ ਥੋੜ੍ਹਾ ਧਿਆਨ ਰੱਖਿਓ। ਹੋਪ ਕਰਦਾ ਵੀ ਇਹ ਜਿਹੜੀ ਵੀਡੀਓ ਹੈਗੀ ਤੁਹਾਨੂੰ ਕੰਮ ਦੀ ਲੱਗੀ ਹੋਊਗੀ, ਜੇ ਤਾਂ ਵਧੀਆ ਲੱਗੀ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਮੈਨੂੰ ਕਮੈਂਟ ਦੇ ਵਿੱਚ ਦੱਸਿਓ ਕਿ ਬਾਈ ਜੀ ਵੀਡੀਓ ਸਾਨੂੰ ਵਧੀਆ ਲੱਗੀ, ਫਾਇਦਾ ਮਿਲਿਆ, ਕੀ ਫਾਇਦਾ ਮਿਲਿਆ, ਅਤੇ ਜੋ ਹੋਰ ਤੁਸੀਂ ਮੈਸੇਜ ਆਪਣਾ ਪਿਆਰ ਵਾਲਾ ਦੇਣਾ ਆ ਦੇ ਕੇ ਮੈਨੂੰ ਖੁਸ਼ ਕਰ ਦਿਓ। ਅਤੇ ਚਲੋ ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ, ਅੱਜ ਲਈ ਇੰਨਾ ਹੀ ਸੀਗਾ। ਆਹ ਕ੍ਰੈਡਿਟ ਕਾਰਡ ਜਿਹੜੇ ਹੈਗੇ ਆ ਸਕੋਸ਼ੀਆ ਬੈਂਕ ਦੇ ਜਾਂ ਕਿਹੜੇ ਵੀ ਬੈਂਕ ਦੇ, ਜਿਹੜੇ ਵੀ ਬੈਂਕ ਜਿੱਥੇ ਆ ਕੇ ਕਾਰਡ ਖੁਲਾਉਣਾ ਆ, ਅਕਾਊਂਟ ਖੁਲਾਉਣਾ ਆ, ਉਹ ਤੁਸੀਂ ਧਿਆਨ ਨਾਲ ਰੱਖਿਓ। ਅਤੇ ਮੈਂ ਤਾਂ ਆਹੀ ਦੱਸਣਾ ਸੀਗਾ, ਬਾਕੀ ਆਹ ਵਾਲਾ ਜਿਹੜਾ ਹੈਗਾ ਕਾਰਡ ਇਹਦੇ ਬਾਰੇ ਵੀ ਤੁਹਾਨੂੰ ਜਲਦੀ ਦੱਸਾਂਗੇ, ਜਲਦੀ ਅਪਡੇਟ ਕਰਾਂਗੇ, ਕਿਉਂਕਿ ਇਹ ਵੀ ਬਹੁਤ ਇੰਪੋਰਟੈਂਟ ਕਾਰਡ ਹੈਗਾ ਆ। ਮੇਰਾ ਖਿਆਲ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਵੀ ਹੋਣਾ ਇਹਦੇ ਬਾਰੇ, ਕਾਰਡ ਦੇ ਬਾਰੇ ਥੋੜ੍ਹਾ ਜਿਹਾ, ਇਹ ਪ੍ਰੈਸਟੋ ਦਾ ਕਾਰਡ ਹੈਗਾ ਬੱਸ ਪਾਸ ਦਾ। ਪਰ ਇਹ ਵੀ ਜ਼ਰੂਰੀ ਹੈਗਾ ਆ, ਇਹਦੇ ਮੈਂ ਕੁਛ ਰਾਜ ਵੀ ਦੱਸੂੰਗਾ, ਕਿਉਂਕਿ ਮੇਰੀ TTC ਵਾਲੇ ਨਾਲ ਵੀ ਇੱਕ ਵਧੀਆ ਬਣਦੀ ਹੈਗੀ ਆ,
ਉਹ ਵੀ ਆਪਣਾ ਪੰਜਾਬੀ ਆ, ਉਹਦੇ ਨਾਲ ਵੀ ਵਧੀਆ ਮੇਰੀ ਹੈਲੋ ਹਾਏ ਹੈਗੀ ਆ TTC ਬੱਸ ਡਰਾਈਵਰ ਨਾਲ, ਉਹਨੇ ਮੈਨੂੰ ਸਾਰੇ ਰਾਜ਼ ਦੱਸਤੇ ਇਹਦੇ, ਅਤੇ ਉਹ ਵੀ ਤੁਹਾਨੂੰ ਦੱਸਾਂਗੇ, ਕੋਈ ਗੱਲ ਨਹੀਂ। ਅੱਜ ਦੀ ਵੀਡੀਓ ਦੇ ਲਈ ਇੰਨਾ ਹੀ, ਅਗਲੀ ਵੀਡੀਓ ਦੇਖਣ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਬਾਏ ਬਾਏ, ਟੇਕ ਕੇਅਰ।